ਘਟ ਘਟ ਬੈਸ ਨਿਰੰਤਰ ਰਹੀਐ, ਚਾਲੇ ਸਤਿਗੁਰ ਭਾਏ। ਸਹਿਜੇ ਆਏ ਹੁਕਮ ਸੁਧਾਏ, ਨਾਨਕ ਸਦਾ ਰਜਾਏ। ਆਸਣ ਬੈਸਣ ਥਿਰ ਨਾਰਾਇਣ, ਐਸੀ ਗੁਰਮਤਿ ਪਾਏ। ਗੁਰਮੁਖੀ ਬੂਝੇ ਆਪ ਪਛਾਣੇ, ਸੱਚੇ ਸੱਚ ਸਮਾਏ। ਪਿਛਲੇ ਸਾਰੇ ਟੀਕਾਕਾਰਾਂ ਨੇ ਘਟ ਘਟ ਦਾ ਅਰਥ ਵੱਖਰੇ ਵੱਖਰੇ ਘਟ ਭਾਵ ਵੱਖਰੇ ਵੱਖਰੇ ਸਰੀਰ ਜਾਂ ਹਿਰਦੇ ਕੀਤਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹ ਕਾਸ਼ੀ ਮਤ ਦੇ ਧਾਰਨੀ ਹਨ। ਇਸ ਕਰਕੇ ਕਾਸ਼ੀ ਮਤ ਅਨੁਸਾਰ ਅਰਥ ਜਿਹੜੇ ਉਹ ਸਰੀਰਾਂ 'ਤੇ ਟਿਕਾ ਰਹੇ ਹਨ। ਕਾਸ਼ੀ ਮਤ ਜਿਹੜੀ ਹੈਗੀ ਆ, ਮਨੁੱਖਾਂ ਦੇ ਹੀ ਇੱਕ ਸਰੀਰ ਮੰਨੀ ਗਈ ਹੈ। ਇਸ ਵਿਚਲੇ ਗੁਪਤ ਸਰੀਰ ਨੂੰ ਉਹਨਾਂ ਦੀ ਮਾਇਆ ਧਾਰੀ ਦ੍ਰਿਸ਼ਟੀ ਪਛਾਣ ਨਹੀਂ ਸਕੀ, ਪਰ ਗੁਰਮਤ ਤਨ ਵਿੱਚ ਮਨ ਮੰਦਰ ਨੂੰ ਦੇਖ ਕੇ ਦਿਖਾਉਣ ਦਾ ਯਤਨ ਕਰਦੀ ਹੈ। ਘਰ ਮੈਂ ਘਰ ਦਿਖਾਏ ਦੇ, ਸੋ ਸਤਿਗੁਰ ਪੁਰਖ ਸਜਾਣ। ਪੰਜ ਸ਼ਬਦ ਧੁਨਕਾਰ ਧੁਨੀ, ਤੈ ਬਾਜੇ ਸ਼ਬਦ ਨਿਸ਼ਾਨ। ਭੈ ਤੇ ਨਿਰਭਉ ਡਰਤਾ ਫਿਰੈ, ਹੁੰਦੀ ਕੋ ਅਣਹੋਂਦੀ ਹਿਰੇ। ਦੇਹੀ ਗੁਪਤ ਵਿਦੇਹੀ ਦੀਸੈ, ਸਗਲ ਸਾਜ ਕਰਤ ਜਗਦੀਸੇ। ਮਨਮਤੀਆਂ ਦੀ ਕਿਸੇ ਵੀ ਵਿਚਾਰਧਾਰਾ ਨੇ ਦੋ ਸਰੀਰ ਨਹੀਂ ਮੰਨੇ। ਇਸ ਲਈ ਇਹ ਮੱਤਾਂ ਬਾਹਰਲੇ ਮਾਇਆ ਰੂਪੀ ਸਰੀਰ ਨਾਲ ਜੁੜੀਆਂ ਹੋਈਆਂ ਹਨ। ਨਿਰਾਕਾਰ ਦੀਆਂ ਗੱਲਾਂ ਕਰਨ ਸਮੇਂ ਆਲ ਪਤਾਲ ਹੀ ਬੋਲਦੀਆਂ ਹਨ, ਕਿਉਂਕਿ ਇਹਨਾਂ ਨੂੰ ਅੰਦਰਲੀ ਜਿਹੜੀ ਗੁਪਤ ਦੇਹੀ ਉਹਦਾ ਗਿਆਨ ਨਹੀਂ ਹੈ। ਜਾਤ ਮੈਂ ਜੋਤ ਨੂੰ ਇਹਨਾਂ ਨੇ ਖੋਜਿਆ ਨਹੀਂ ਹੈ। ਇਸ ਕਰਕੇ ਸਾਰੀ ਗੱਲ ਸਰੀਰ 'ਤੇ ਹੀ, ਜਿਹੜਾ ਦਿਸਦਾ ਸਰੀਰ ਹੈ, ਫਿਜ਼ੀਕਲ ਬਾਡੀ, ਉਹਦੇ 'ਤੇ ਹੀ ਟਿਕਾ ਦਿੰਦੇ ਹਨ। ਇੱਥੇ ਘੱਟ ਘੱਟ ਲਫ਼ਜ਼ ਵਿੱਚ ਘੱਟ ਘੱਟ ਲਫ਼ਜ਼ਾਂ ਵਿੱਚ ਦੋਨੋਂ ਟਹਿ ਕੇ ਅੱਖਰ ਸਿਹਾਰੀ ਸਹਿਤ ਵਰਤੇ ਗਏ ਹਨ, ਜਿਸ ਦਾ ਅਰਥ ਹੈ ਕਿ ਬਾਹਰਲੇ ਸਰੀਰ ਦੇ ਅੰਦਰ ਗੁਪਤ ਸਰੀਰ ਭਾਵ ਘਟ ਮਨ ਮੰਦਰ, ਜੋ ਸਤਿਗੁਰੂ ਜੀ ਆਖਦੇ ਹਨ, ਉਸ ਦੇ ਅੰਦਰ ਆਪਣੀ ਸੁਰਤ ਨੂੰ ਜੋੜ ਕੇ ਰੱਖਣਾ ਹੈ। ਕਿਉਂਕਿ ਸਵਾਲ ਅੰਦਰ ਚਰਪਟ ਜੋਗੀ ਨੇ ਸਤਿਗੁਰੂ ਜੀ ਨੂੰ ਗੁਰਮਤਿ ਦੇ ਮਾਰਗ ਦੇ ਧਾਰਨੀਆਂ ਦੀ ਸੁਰਤ ਜੁੜਨ ਦੀ ਜਗ੍ਹਾ ਬਾਰੇ ਪੁੱਛਿਆ ਹੈ। ਪਰਮੇਸ਼ਰ ਦੇ ਬਾਰੇ ਸਵਾਲ ਵਿੱਚ ਕੋਈ ਜ਼ਿਕਰ ਹੀ ਨਹੀਂ, ਪਰਮੇਸ਼ਰ ਬਾਰੇ ਕੋਈ ਸਵਾਲ ਵਿੱਚ ਜ਼ਿਕਰ ਨਹੀਂ, ਕਿਉਂਕਿ ਉਹਨਾਂ ਨੂੰ ਪਰਮੇਸ਼ਰ ਦਾ ਗਿਆਨ ਹੀ ਨਹੀਂ ਹੈ। ਕਾਸ਼ੀ ਮਤ ਦੇ ਪਿੱਛੇ ਲੱਗ ਕੇ ਸਾਡੇ ਟੀਕਾਕਾਰ ਸਭ ਆਲ ਪਤਾਲ ਹੀ ਲਿਖੀ ਜਾਂਦੇ ਹਨ। ਗੁਰਬਾਣੀ ਦੀ ਉਹਨਾਂ ਨੂੰ ਸਮਝ ਹੀ ਨਹੀਂ ਆਈ, ਐਸਾ ਉਹਨਾਂ ਦੇ ਲਿਖੇ ਹੋਏ ਟੀਕਿਆਂ ਤੋਂ ਪੜ੍ਹਨ ਤੋਂ ਬਾਅਦ ਲੱਗਦਾ ਹੈ। ਉਹ ਹਨੇਰੇ ਵਿੱਚ ਫਸੇ ਹੋਏ ਅੰਦਾਜ਼ੇ ਨਾਲ ਗੁਰਬਾਣੀ ਦੇ ਅਰਥ ਕਰਦੇ ਸਾਫ਼ ਦਿਖਾਈ ਦੇ ਰਹੇ ਹਨ। ਅੰਦਰਲੇ ਸਰੀਰ ਤੱਕ ਉਹਨਾਂ ਦੀ ਦ੍ਰਿਸ਼ਟੀ ਪੂਰੀ ਤਰ੍ਹਾਂ ਨਹੀਂ ਪਹੁੰਚ ਸਕੀ, ਭਾਵੇਂ ਕਈ ਜਗ੍ਹਾ ਉਹਨਾਂ ਨੇ ਉਪਰਾਲੇ ਵੀ ਕੀਤੇ ਹਨ। ਜੇ ਗੁਰਮਤ ਦੇ ਦੋ ਸਰੀਰ ਮੰਨਣ, ਦੇਹੀ ਗੁਪਤ ਵਿਦੇਹੀ ਦੀਸੇ, ਕਿ ਭਾਵ ਇੱਕ ਅੰਦਰਲੀ ਨਿਰਾਕਾਰ ਦੇਹੀ ਹੈ, ਇੱਕ ਇਹ ਜਿਹੜਾ ਸਰੀਰ ਦਿਸਦਾ ਹੈ, ਦੀ ਪੰਕਤੀ ਨੂੰ ਧਿਆਨ ਵਿੱਚ ਰੱਖਦੇ ਜਿਹੜੇ ਸਿੱਖ ਵਿਦਵਾਨ ਹਨ, ਤਾਂ ਉਹਨਾਂ ਨੇ ਟਪਲਾ ਨਹੀਂ ਸੀ ਖਾਣਾ, ਪਰ ਉਹ ਤਾਂ ਅੱਖਾਂ ਮੀਚ ਕੇ ਤਾਰਾ ਸਿੰਘ ਨਰੋਤਮ ਦੇ ਪਿੱਛੇ ਹੀ ਤੁਰੇ ਜਾ ਰਹੇ ਹਨ। ਜੋ ਉਹਨਾਂ ਨੇ ਅਰਥ ਕੀਤੇ ਹਨ, ਉਹਨਾਂ ਨੂੰ ਹੀ ਉਹ ਸਹੀ ਮੰਨ ਕੇ ਚੱਲ ਰਹੇ ਹਨ, ਜਦ ਕਿ ਗੁਰਬਾਣੀ ਅਨੁਸਾਰ ਇਹ ਜਿਹੜੇ ਅਰਥ ਹੈਗੇ ਆ, ਉਹ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ। ਜਿਹੜੇ ਸਿਮਰਤੀਆਂ ਹਨ ਜਾਂ ਸ਼ਾਸਤਰ ਹਨ, ਉਹ ਪੁੰਨ ਪਾਪ ਦੀ ਵਿਚਾਰਧਾਰਾ ਦੇ ਆਧਾਰ 'ਤੇ ਹਨ, ਅਤੇ ਸਾਡੇ ਜਿਹੜੇ ਟੀਕਾਕਾਰਨ ਹਨ, ਉਹਨਾਂ ਨੇ ਵੀ ਉਹਨਾਂ ਦੇ ਹੀ ਜਿਹੜੇ ਸ਼ਬਦਾਂ ਦੇ ਅਰਥਾਂ ਨੂੰ ਲੈ ਲਿਆ ਅਤੇ ਉਹਦੇ ਅਨੁਸਾਰ ਇਹਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਅਨੁਸਾਰ ਜਾਂ ਟੀਕਾ ਕੀਤਾ ਹੈ। ਇਹਨਾਂ ਪੰਗਤੀਆਂ ਦੇ ਵਿੱਚ ਸਤਿਗੁਰੂ ਜੀ ਗੁਰਮਤਿ ਗਿਆਨ ਯੋਗ ਦੀ ਵਿਧੀ ਨੂੰ ਸਮਝਾ ਰਹੇ ਹਨ। ਚਰਪਟ ਉਹਨਾਂ ਨੂੰ ਦੱਸ ਰਿਹਾ ਹੈ ਕਿ ਗੁਰਮੁਖ ਆਪਣੀ ਸੁਰਤ ਨੂੰ ਅੰਤਰਮੁਖੀ ਕਰਕੇ ਸਰੀਰ ਵਿਚਲੇ ਹਿਰਦੇ ਘਟ ਅੰਦਰ ਟਿਕਾ ਕੇ ਰੋਕ ਕੇ ਜੀਵਨ ਮੁਕਤ ਅਵਸਥਾ ਤੁਰਿਆ ਪਦ ਵਿੱਚ ਬਿਰਾਜਮਾਨ ਰਹਿੰਦੇ ਹਨ, ਜਿੱਥੇ ਉਹਨਾਂ ਨੂੰ ਕਾਲ ਦਾ ਕੋਈ ਖਤਰਾ ਨਹੀਂ ਰਹਿੰਦਾ। ਇਹ ਸਦ ਜੀਵਨ ਅਵਸਥਾ ਹੈ। ਇਸ ਅਵਸਥਾ ਵਾਲੇ ਦਾ ਆਉਣਾ ਜਾਣਾ, ਜੰਮਣਾ ਮਰਨਾ ਸਮਾਪਤ ਹੋ ਜਾਂਦਾ ਹੈ। ਜੋ ਕੁਝ ਅਸੀਂ ਸਰੀਰ ਵਿੱਚ ਹੁੰਦੇ ਸਮੇਂ ਕਰਦੇ ਹਾਂ, ਉਹ ਸਭ ਪਰਮੇਸ਼ਰ ਦੀ ਰਜ਼ਾ ਵਿੱਚ ਕਰਦੇ ਹਾਂ। ਚਾਲੇ ਸਤਿਗੁਰ ਭਾਏ। ਸਾਡੇ ਆਪਣੇ ਮਨ ਵਿੱਚ ਕਦੇ ਕੋਈ ਫੁਰਨਾ ਨਹੀਂ ਉੱਠਦਾ, ਜਿਸ ਅਧੀਨ ਸਾਨੂੰ ਕੁਝ ਕਰਨਾ ਪਵੇ। ਇਹ ਅਵਸਥਾ ਸੁੰਨ ਅਵਸਥਾ ਹੈ, ਸਹਿਜ ਗਿਆਨ ਨਾਲ ਪ੍ਰਾਪਤ ਹੋਇਆ ਕਰਦੀ ਹੈ।
ਅਤੇ ਹੁਕਮ ਵਿੱਚ ਚੱਲ ਕੇ ਮਨ ਨੂੰ ਸਾਧ ਲੈਣ ਦੀ ਇਹ ਵਿਧੀ ਹਮੇਸ਼ਾ ਹੀ ਪਰਮੇਸ਼ਰ ਦੀ ਰਜ਼ਾ ਵਿੱਚ ਰਹਿਣ ਦਾ ਹੁਕਮ ਜਾਂ ਉਪਦੇਸ਼ ਦਿੰਦੀ ਹੈ। ਇਸ ਵਿਧੀ ਨਾਲ ਗੁਰਮੁਖਾਂ ਦਾ ਆਸਣ ਸਦਾ ਥਿਰ ਰਹਿਣ ਵਾਲੇ ਪਰਮੇਸ਼ਰ ਨਾਲ ਸਦਾ ਲਈ ਜੁੜ ਜਾਂਦਾ ਹੈ। ਇਹ ਸਾਰੀ ਪ੍ਰਾਪਤੀ ਗੁਰ ਕੀ ਮਤ ਗੁਰਬਾਣੀ ਦੇ ਉਪਦੇਸ਼ ਦੇ ਸਦਕਾ ਹੀ ਪ੍ਰਾਪਤ ਹੋ ਸਕਦੀ ਹੈ। ਜਦੋਂ ਕੋਈ ਗੁਰਮੁਖ ਗੁਰਮਤਿ ਦੇ ਸ਼ਬਦ ਭੇਦ ਨੂੰ ਬੁੱਝ ਲੈਂਦਾ ਹੈ, ਪੜ੍ਹਿਆ ਨਾ ਹੀ ਭੇਦ ਬੁੱਝਿਆ ਪਾਵਣਾ, ਫਿਰ ਉਹ ਆਪਣਾ ਨਿੱਜ ਸਰੂਪ ਗੁਪਤ ਦੇਹੀ ਨੂੰ ਪਛਾਣ ਲੈਂਦਾ ਹੈ ਜਾਂ ਸਮਝ ਲੈਂਦਾ ਹੈ। ਉਸ ਦੀ ਅੰਦਰਲੀ ਦੇਹੀ ਜੋਤ ਸਰੂਪ ਹੈ, ਸੱਚ ਸਰੂਪ ਹੈ। ਬੋਲੇ ਭਰਤਰੀ ਸਤ ਸਰੂਪ, ਪਰਮ ਤੱਤ ਮੈਂ ਰੇਖ ਨਾ ਰੂਪ। ਕਿਉਂਕਿ ਜਿਹੜਾ ਆਪਣਾ ਅੰਦਰਲਾ ਸਰੂਪ ਹੈ ਉਹ ਪਰਮ ਤੱਤ ਹੈਗਾ ਅਤੇ ਉਹਦਾ ਜਿਹੜਾ ਰੂਪ ਰੇਖ ਨਹੀਂ ਹੁੰਦਾ ਹੈਗਾ। ਹੁਣ ਜਿਹੜੀ ਉਹ ਅੰਦਰਲੀ ਦੇਹੀ ਸੱਚ ਸਰੂਪ ਹੈ, ਉਸ ਨੂੰ ਪਛਾਣ ਕੇ ਮਨ ਆਪਣੀ ਸੁਰਤ ਸਮੇਤ ਉਸ ਵਿੱਚ ਲੀਨ ਹੋ ਕੇ ਸਹਿਜ ਸਮਾਧ ਹੋ ਜਾਂਦਾ ਹੈ, ਸਦਾ ਲਈ ਜਾਗਰਤ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਸਹਿਜ ਸਮਾਧ ਅਪਾਦ ਰਹਿਤ ਵੱਡੇ ਭਾਗ ਫੁਨ ਲਾਗੀ। ਪਹਿਲਾਂ ਤਾਂ ਮਨ ਜਿਹੜਾ ਹੈਗਾ ਉਹਨੂੰ ਸੰਸਾਰ ਵੱਲੋਂ ਆਪਣੀਆਂ ਮਾਇਆ ਦੀਆਂ ਇੱਛਾਵਾਂ ਵੱਲੋਂ ਮੋੜਨਾ ਹੈ ਅਤੇ ਹੁਕਮ ਵਿੱਚ ਚਲਾਉਣਾ ਹੈ। ਜਦੋਂ ਹੁਕਮ ਵਿੱਚ ਚੱਲਣ ਲੱਗ ਜਾਂਦਾ ਹੈ, ਸਿਮਰ ਸਿਮਰ ਸੋਇਆ ਮਨ ਜਾਗ ਆਈ। ਜਿਵੇਂ ਜਿਵੇਂ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣਦੇ ਹਾਂ, ਸਮਝਦੇ ਹਾਂ, ਉਹਦੇ ਅਨੁਸਾਰ ਚੱਲਦੇ ਹਾਂ ਅਤੇ ਹੌਲੀ ਹੌਲੀ ਮਨ ਨੂੰ ਸੱਚ ਦੀ ਸਮਝ ਆਉਣ ਲੱਗ ਜਾਂਦੀ ਹੈ ਕਿ ਜਦ ਹਰ ਜੀਉ ਭਾਵ ਹੈ ਸੋਈ ਜੀਉ ਕਰਨ, ਕਿ ਜੋ ਹੁਕਮ ਨੂੰ ਭਾਉਂਦਾ ਹੈ ਉਹੀ ਜੀਵ ਕਰਦੇ ਹਨ। ਫਿਰ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣ ਦਾ ਕੋਈ ਫਾਇਦਾ ਨਹੀਂ ਹੈ। ਇਸ ਤਰ੍ਹਾਂ ਜਿਵੇਂ ਜਿਵੇਂ ਮਨ ਨੂੰ ਸਮਝ ਆਉਂਦੀ ਹੈ ਅਤੇ ਉਹ ਜਾਗਦਾ ਹੈ। ਜਾਗਦੇ ਦਾ ਭਾਵ ਉਹਨੂੰ ਅੱਗੇ ਤੋਂ ਅੱਗੇ ਗਿਆਨ ਹੁੰਦਾ ਹੈ। ਗਿਆਨ ਦੀ ਅਵਸਥਾ ਵਿੱਚ ਹੋ ਕੇ ਉਹ ਸਹਿਜ ਅਵਸਥਾ ਪ੍ਰਾਪਤ ਕਰ ਲੈਂਦਾ ਹੈ, ਭਾਵ ਜਾਗਰਤ ਅਵਸਥਾ। ਜਾਗਰਤ ਅਵਸਥਾ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਗਿਆਨ ਦੇ ਨਾਲ ਮਨ ਜਿਹੜਾ ਹੈਗਾ ਉਹ ਹੁਕਮ ਅਨੁਸਾਰ ਹੀ ਚਲਾ ਰਹੇ ਹੋ। ਹੋਰ ਜੇ ਕੋਈ ਕਹੇ ਕਿ ਮੈਂ ਆਪਣਾ ਧਿਆਨ ਜਿਹੜਾ ਆਕਾਸ਼ ਵਿੱਚ ਲਾ ਕੇ ਜਾਂ ਹੋਰ ਸ਼ਬਦ ਵਾਹਿਗੁਰੂ ਵਾਹਿਗੁਰੂ ਕਰਕੇ, ਜਾਂ ਜੋਗੀ ਜਿਹੜੇ ਸੀ ਅਲੱਖ ਨਿਰੰਜਨ ਕਰਦੇ ਸੀ, ਰਾਮ ਰਾਮ ਕਰਤਾ ਜਗ ਫਿਰੇ, ਰਾਮ ਰਾਮ ਵੀ ਪੰਡਿਤ ਕਰਦਾ ਸੀ। ਇਹਨਾਂ ਤਰੀਕਿਆਂ ਦੇ ਨਾਲ ਜਿਹੜਾ ਮਨ ਇਹ ਮੰਨ ਨਹੀਂ ਸਕਦਾ। ਜਿੰਨਾ ਚਿਰ ਮਨ ਮੰਨਦਾ ਨਹੀਂ ਹੈ, ਮਨ ਮੰਨੇਗਾ ਉਦੋਂ ਹੀ ਜੇ ਉਹਨੂੰ ਸੱਚ ਦੀ ਸਮਝ ਹੋਵੇਗੀ। ਸੱਚ ਦੀ ਸਮਝ ਆਉਣ ਤੋਂ ਬਾਅਦ ਹੀ ਮਨ ਮੰਨਦਾ ਹੈ ਅਤੇ ਫਿਰ ਇਹ ਹੁਕਮ ਅਨੁਸਾਰ ਚੱਲਦਾ ਹੈ, ਕਿਉਂਕਿ ਇਹਨੂੰ ਸਮਝ ਹੈ ਕਿ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਿ ਚਿੰਤਾ ਤਾਂ ਕਰੀਏ ਜੇ ਕੁਛ ਅਨਹੋਣੀ ਹੁੰਦੀ ਹੋਵੇ। ਅਨਹੋਣੀ ਤਾਂ ਕੁਛ ਹੁੰਦੀ ਨਹੀਂ ਹੈ। ਜੋ ਪਰਮੇਸ਼ਰ ਦਾ ਹੁਕਮ ਹੈ ਉਹਦੇ ਅਨੁਸਾਰ ਹੀ ਸਾਰੇ ਕਰਦੇ ਹਨ ਅਤੇ ਇਸ ਤਰ੍ਹਾਂ ਫਿਰ ਉਹ ਨਿਰਭਉ ਹੋ ਜਾਂਦਾ ਹੈਗਾ। ਹੁਕਮ ਦਾ ਭੈ ਕਬੂਲ ਕਰ ਲੈਂਦਾ ਹੈ ਅਤੇ ਜਿਹੜੇ ਸੰਸਾਰੀ ਮਾਇਆ ਦੇ ਡਰ ਭੈ ਉਹਨਾਂ ਤੋਂ ਉੱਪਰ ਉੱਠ ਜਾਂਦਾ ਹੈ। ਸਤਿਗੁਰ ਜੀ ਨੇ ਗੁਰਮਤਿ ਮਤ ਅਨੁਸਾਰ ਜੋਗੀਆਂ ਦੇ ਪ੍ਰਸ਼ਨ ਦਾ ਉੱਤਰ ਦਿੱਤਾ ਹੈ। ਚਾਰਪਟ ਜੋਗੀ ਤਾਂ ਜੋਗ ਮਤ ਦੀ ਵਿਧੀ ਹੀ ਜਾਣਦਾ ਸੀ, ਇਸ ਲਈ ਉਸ ਦਾ ਪ੍ਰਸ਼ਨ ਜਿਹੜਾ ਬਾਹਰਮੁਖੀ ਭਗਤੀ ਭੇਦ ਭਗਤੀ ਵਿੱਚੋਂ ਉਪਜੇ ਹੋਏ ਸਨ। ਜੋਗੀ ਸਮਾਧੀ ਵਿੱਚ ਬੈਠਣ ਵੇਲੇ ਸ਼ਾਂਤੀ ਦੀ ਮੁਦਰਾ ਧਾਰਨ ਕਰਦੇ ਹਨ, ਜਿਹੜੀ ਕਿ ਜੋਗੀਆਂ ਦੀ ਕਲਪਨਾ ਵਿੱਚੋਂ ਜਨਮ ਲੈਂਦੀ ਹੈ। ਉਹ ਸ਼ਾਂਤ ਚਿੱਤ ਰਹਿਣ ਦੀ ਕਲਪਨਾ ਕਰਕੇ ਬੈਠ ਜਾਂਦੇ ਹਨ। ਆਪਣੇ ਖਿਆਲ ਵਿੱਚ ਚਰਪਟ ਨੇ ਇਹ ਸਵਾਲ ਕਰਨ ਵੇਲੇ ਸੁਰਤ ਨੂੰ ਮੁਦਰਾ ਬਣਾਉਣ ਵਾਸਤੇ ਗੁਰਮਤਿ ਵਿੱਚ ਵਰਤੀ ਜਾਣ ਵਾਲੀ ਵਿਧੀ ਬਾਰੇ ਪੁੱਛਿਆ। ਹੁਣ ਮੁਦਰਾ ਦਾ ਮਤਲਬ ਇਹ ਹੁੰਦਾ ਕਿ ਆਪਣਾ ਜਿਹੜੀ ਧਿਆਨ ਹੈਗਾ ਕਿਸੇ ਇੱਕ ਚੀਜ਼ 'ਤੇ ਟਿਕਾ ਲੈਣਾ ਅਤੇ ਉੱਥੋਂ ਹਿੱਲਣਾ ਨਹੀਂ ਹੈ, ਉਹਨੂੰ ਮੁਦਰਾ ਕਹਿੰਦੇ। ਜਿਵੇਂ ਫਿਲਮਾਂ ਦੇ ਵਿੱਚ ਵੀ ਜਿਹੜੇ ਐਕਟਰ ਹੈਗੇ ਆ ਉਹ ਕਿਸੇ ਦਾ ਰੋਲ ਕਰਦੇ ਹੁੰਦੇ ਤਾਂ ਉਹਨਾਂ ਦੀ ਉਹ ਮੁਦਰਾ ਹੁੰਦੀ ਹੈ। ਮੁਦਰਾ ਭਾਵ ਦਾ ਇਹ ਹੈ ਕਿ ਉਹ ਆਪਣਾ ਜਿਹੜਾ ਅਸਲੀ ਸਰੂਪ ਭੁੱਲ ਕੇ ਅਤੇ ਜਿਹੜਾ ਰੋਲ ਕਰਦੇ ਹੁੰਦੇ ਉਹਦੇ ਅਨੁਸਾਰ ਰੋਲ ਕਰਦੇ ਹਨ। ਇਸ ਨੂੰ ਮੁਦਰਾ ਕਹਿੰਦੇ ਹਨ ਅਤੇ ਇਸ ਕਰਕੇ ਉਹ ਮੁਦਰਾ ਬਣਾਉਣ ਦੀ ਵਿਧੀ ਬਾਰੇ ਪੁੱਛ ਰਹੇ ਹਨ ਸਤਿਗੁਰੂ ਜੀ ਨੂੰ। ਅਤੇ ਜਿੱਥੇ ਸਤਿਗੁਰ ਜੀ ਉੱਤਰ ਦਿੰਦੇ ਹੋਏ ਆਖਦੇ ਹਨ ਕਿ ਸਹਿਜੇ ਆਏ ਆਖ ਕੇ ਦਿੱਤਾ ਹੈ ਕਿ ਸਹਿਜ ਅਵਸਥਾ ਦਾ ਜਿਸ ਤੋਂ ਸਤਿਗੁਰੂ ਜੀ ਦਾ ਭਾਵ ਹੈ ਕਿ ਅਸੀਂ ਮਨ ਦੀ ਸੁਰਤ ਨੂੰ ਗੁਰ ਉਪਦੇਸ਼ ਨਾਲ ਘੇਰ ਕੇ ਮੋੜਦੇ ਰਹਿੰਦੇ ਹਾਂ। ਜਿਉਂ-ਜਿਉਂ ਗਿਆਨ ਵੱਧਦਾ ਹੈ ਤਿਉਂ-ਤਿਉਂ ਮਨ ਦੀ ਸੁਰਤ ਦਾ ਘੇਰਾ ਤੰਗ ਹੁੰਦਾ ਚਲਿਆ ਜਾਂਦਾ ਹੈ। ਅੰਤ ਨੂੰ ਹਿਰਦੇ ਅੰਦਰ ਕੇਂਦਰ ਬਿੰਦੂ ਉੱਤੇ ਗੁਰਮਤਿ ਦਾ ਗਿਆਨ ਸੁਰਤ ਨੂੰ ਪੂਰੀ ਤਰ੍ਹਾਂ ਜਕੜ ਕੇ ਇਸ ਤਰੀਕੇ ਨਾਲ ਬੰਨ੍ਹ ਲੈਂਦਾ ਹੈ,
ਸੁਨ ਨਿਰੰਤਰ ਦੀਜੇ ਬੰਦ, ਉਡੇ ਨ ਹੰਸ ਪੜੇ ਨ ਕੰਧ। ਕਿ ਮਨ ਸੁਰਤ ਨਿਰੰਤਰ ਬੰਨੀ ਰਹਿਣ ਕਾਰਨ ਮਨ ਪੰਛੀ ਉੱਡਣੋਂ ਅਸਮਰਥ ਹੋ ਜਾਂਦਾ ਹੈ। ਉੱਡਣੋਂ ਅਸਮਰਥ ਹੋਇਆ ਮਨ ਕੋਈ ਦੂਸਰਾ ਸਰੀਰ ਧਾਰਨ ਹੀ ਨਹੀਂ ਕਰ ਸਕਦਾ। ਮਨ ਅਨਹਤ ਸੁਣ ਮਨ ਦਾ ਪੂਰੀ ਤਰ੍ਹਾਂ ਚੁੱਪ ਹੋ ਜਾਣਾ ਹੋਇਆ ਰਹਿੰਦਾ ਹੈ। ਇਸ ਨੂੰ ਜੀਵਨ ਮਰਨਾ ਵੀ ਆਖਿਆ ਹੈ। ਜੀਵਨ ਮੁਕਤ ਸੋ ਆਖੀਏ, ਮਰ ਜੀਵੇ ਮਰਿਆ। ਜਿਹੜਾ ਜਿਉਂਦੇ ਜੀ ਆਪਣੇ ਮਨ ਦੀਆਂ ਮਾਇਆ ਦੀਆਂ ਇਛਾਵਾਂ ਨੂੰ ਮਾਰ ਲੈਂਦਾ ਹੈ, ਉਸ ਨੂੰ ਜੀਵਨ ਮੁਕਤ ਆਖਿਆ ਜਾਂਦਾ ਹੈ। ਕਹਿਣ ਤੋਂ ਭਾਵ ਕਿ ਗੁਰਮਤਿ ਦੀ ਸਹਿ ਸਮਾਧ ਇੱਕਦਮ ਜੋਗੀਆਂ ਵਾਂਗ ਕਲਪਨਾ ਰਾਹੀਂ ਪੈਦਾ ਕੀਤੀ ਹੋਈ ਸਮਾਧੀ ਨਹੀਂ ਹੁੰਦੀ ਹੈ। ਇਸ ਵਿੱਚ ਤਾਂ ਲਗਾਤਾਰ ਮਨ ਦਾ ਘੇਰਾ ਛੋਟਾ ਜਾਂ ਘੱਟ ਕੀਤਾ ਜਾਂਦਾ ਹੈ ਗੁਰਬਾਣੀ ਦੇ ਗਿਆਨ ਦੁਆਰਾ। ਗੁਰਮੁਖੀ ਆਪਣਾ ਮਨ ਮਾਰਿਆ, ਸ਼ਬਦ ਕਸਵੱਟੀ ਲਾਏ। ਸ਼ਬਦ ਦੀ ਕਸਵੱਟੀ ਤੇ ਲਾ ਕੇ ਜਿਹੜੇ ਗੁਰਮੁਖ ਆਪਣੇ ਮਨ ਨੂੰ ਮਾਰਦੇ ਹਨ। ਭਗਤ ਕਬੀਰ ਜੀ ਦਾ ਵੀ ਬਚਨ ਹੈ, ਆਪਣੇ ਵਿਚਾਰੋਂ ਪੇ ਅਸਵਾਰੀ ਕੀਜੇ, ਸਹਿਜ ਕੇ ਭਾਗ ਬੜੇ ਪੱਗ ਧਰ ਲੀਜੇ। ਭਾਵ ਕਿ ਆਪਣੇ ਵਿਚਾਰਾਂ ਨੂੰ ਗੁਰਬਾਣੀ ਦੀ ਰੌਸ਼ਨੀ ਵਿੱਚ, ਗੁਰਬਾਣੀ ਦੇ ਉਪਦੇਸ਼ ਦੇ ਅਨੁਸਾਰ ਦੇਖਣਾ ਹੈ ਕਿ ਜਿਹੜਾ ਸਾਨੂੰ ਵਿਚਾਰ ਆ ਰਿਹਾ ਜਾਂ ਫੁਰਨਾ ਆ ਰਿਹਾ ਹੈ, ਕਿ ਉਹ ਹੁਕਮ ਅਨੁਸਾਰ ਹੈ, ਕਿ ਉਹ ਸੱਚ ਨੂੰ ਜਾਂ ਹੁਕਮ ਨੂੰ ਮੰਨਣ ਵਾਲਾ ਹੈ ਜਾਂ ਕਿ ਮਾਇਆ ਦਾ ਹੈ। ਜੇ ਮਾਇਆ ਵਾਲਾ ਹੈ ਤਾਂ ਗੁਰਮੁਖ ਜਿਹੜਾ ਉਹਨੂੰ ਉਸ ਫੁਰਨੇ ਨੂੰ ਤਿਆਗ ਦਿੰਦੇ ਹਨ ਕਿ ਇਹ ਫੁਰਨਾ, ਇਹਦੇ ਜਿੱਥੇ ਦੁੱਖ ਆ ਉਹਦੇ ਨਾਲ ਸੁੱਖ ਹੈ। ਜੇ ਕੋਈ ਆਪਾਂ ਨੂੰ ਕਿਸੇ ਚੀਜ਼ ਲੈਣ ਬਾਰੇ ਫੁਰਨਾ ਪੈਦਾ ਹੋ ਰਿਹਾ ਤਾਂ ਉਹਦੇ ਪਿੱਛੇ ਦੁੱਖ, ਉਹਦੀਆਂ ਕਿਸ਼ਤਾਂ ਜਾਂ ਹੋਰ ਵੀ ਉਹ ਪਿੱਛੇ ਉਹਦੇ ਨਾਲ ਹੀ ਹਨ। ਇਸ ਕਰਕੇ ਗੁਰਮੁਖ ਜਿੰਨਾ ਚਿਰ ਉਹਨੂੰ ਲੋੜ ਨਹੀਂ ਕਿਸੇ ਚੀਜ਼ ਦੀ, ਉਹਦੇ ਪਿੱਛੇ ਨਹੀਂ ਭੱਜਦਾ। ਇਸੇ ਲਈ ਸਤਿਗੁਰੂ ਜੀ ਨੇ ਅੱਗੇ ਚੱਲ ਕੇ ਜੋਗੀਆਂ ਨਾਲ ਅਕਲਪਤ ਮੁਦਰਾ ਦੀ ਗੱਲ ਕੀਤੀ ਹੈ। ਕਲਪਨਾ ਕਰਕੇ ਰੋਕੀ ਹੋਈ ਸੁਰਤ ਕਲਪਨਾ ਤੋਂ ਛੁੱਟਣ ਤੋਂ ਬਾਅਦ ਪਹਿਲਾਂ ਨਾਲੋਂ ਵੀ ਵੱਡੇ ਦਾਇਰੇ ਵਿੱਚ ਫੈਲ ਜਾਇਆ ਕਰਦੀ ਹੈ। ਅਸਲ ਕੰਮ ਤਾਂ ਮਨ ਨੂੰ ਕਲਪਨਾ ਰਹਿਤ ਕਰਨਾ ਹੈ, ਪਰ ਮਨ ਵਿੱਚ ਕਲਪਨਾ ਧਾਰ ਸਮਾਧੀ ਦਾ ਤਾਂ ਜਨਮ ਹੀ ਕਲਪਨਾ ਵਿੱਚੋਂ ਹੁੰਦਾ ਹੈ। ਗਿਆਨ ਨਾਲ ਘਿਰੀ ਹੋਈ ਸੁਰਤ ਜਦੋਂ ਹਿਰਦੇ ਵਿੱਚ ਇੱਕ ਵਾਰ ਥਿਰ ਹੋ ਜਾਂਦੀ ਹੈ, ਉਸ ਨੂੰ ਹੀ ਸਤਿਗੁਰ ਜੀ ਸਹਿਜੇ ਆਏ ਆਖਦੇ ਹਨ। ਉਸ ਤੋਂ ਬਾਅਦ ਮਨ ਹਰ ਵਕਤ ਹੁਕਮ ਵਿੱਚ ਚੱਲਦਾ ਹੈ। ਇਸੇ ਨੂੰ ਸਤਿਗੁਰ ਜੀ ਹੁਕਮ ਸਧਾਏ, ਨਾਨਕ ਸਦਾ ਰਜਾਏ ਆਖਦੇ ਹਨ। ਕਿ ਜਦੋਂ ਹੁਕਮ ਵਿੱਚ ਧਿਆਨ ਲੱਗ ਜਾਂਦਾ ਹੈ, ਫਿਰ ਜਿਹੜਾ ਮਨ ਹੈ ਹਮੇਸ਼ਾ ਲਈ, ਜਦੋਂ ਹੁਕਮ ਵਿੱਚ ਧਿਆਨ ਲੱਗ ਜਾਂਦਾ ਹੈ, ਫਿਰ ਜਿਹੜਾ ਮਨ ਹੈ ਹਮੇਸ਼ਾ ਲਈ ਹੁਕਮ ਵਿੱਚ ਚੱਲਣ ਲੱਗ ਜਾਂਦਾ ਹੈ। ਇਸ ਅਵਸਥਾ ਵਿੱਚ ਸਰੀਰ ਅਤੇ ਮਨ ਦਾ ਸੰਬੰਧ ਹਮੇਸ਼ਾ ਲਈ ਟੁੱਟ ਜਾਂਦਾ ਹੈ। ਜੋਤ ਕਹਿ ਲਓ, ਸੁਰਤ ਕਹਿ ਲਓ, ਅੰਤਰਮੁਖੀ ਹੋ ਕੇ ਹਿਰਦੇ ਵਿਚਲੇ ਗਿਆਨ ਅੰਦਰ ਸਮਾਈ ਰਹਿੰਦੀ ਹੈ। ਸਰੀਰ ਦਾ ਹੋਣਾ ਜਾਂ ਨਾ ਹੋਣਾ ਬਰਾਬਰ ਹੋ ਜਾਂਦਾ ਹੈ। ਇਸੇ ਲਈ ਸਤਿਗੁਰ ਜੀ ਸਦਾ ਰਜਾਏ ਭਾਵ ਹਮੇਸ਼ਾ ਲਈ ਪਰਮੇਸ਼ਰ ਦੇ ਹੁਕਮ ਵਿੱਚ ਮਨ ਦਾ ਟਿਕਿਆ ਰਹਿਣਾ ਆਖਦੇ ਹਨ। ਦੁਨੀਆ ਸਾਗਰ ਦੁੱਤਰ ਕਹੀਏ, ਕਿਉਂ ਕਰ ਪਾਈਐ ਪਾਰੋ, ਚਰਪਟ ਬੋਲੇ ਔਧੂ ਨਾਨਕ, ਦੇਹੋ ਸੱਚਾ ਵਿਚਾਰੋ। ਆਪੇ ਆਖੇ ਆਪੇ ਸਮਝੇ, ਤਿਸਕਿਆ ਉੱਤਰ ਦੀਜੇ, ਸਾਚ ਕਹੋ ਤੁਮ ਪਾਰ ਗ੍ਰਾਮੀ, ਸਾਚ ਕਹੋ ਤੁਮ ਪਾਰ ਗ੍ਰਾਮੀ, ਤੁਝ ਕਿਆ ਬੈਸਣ ਦੀਜੇ। ਗੁਰਮਤਿ ਵਿਚਾਰਧਾਰਾ ਅਨੁਸਾਰ ਪਿਛਲੇ ਪਦੇ ਵਿੱਚ ਸਤਿਗੁਰ ਜੀ ਵੱਲੋਂ ਸਮਝਾਈ ਗੱਲ ਚਰਪਟ ਜੋਗੀ ਦੀ ਸਮਝ ਵਿੱਚ ਨਹੀਂ ਆਈ। ਇਸ ਲਈ ਉਹਨੇ ਦੁਬਾਰਾ ਪੁੱਛਿਆ ਕਿ ਸੰਸਾਰ ਸਾਗਰ ਜਿਸ ਨੂੰ ਤਰਨਾ ਅਤੀ ਕਠਿਨ ਆਖਿਆ ਜਾਂਦਾ ਹੈ, ਇਸ ਨੂੰ ਪਾਰ ਕਿੱਦਾਂ ਕੀਤਾ ਜਾਵੇ। ਜੇ ਚਰਪਟ ਜੋਗੀ ਸਤਿਗੁਰ ਜੀ ਦਾ ਪਹਿਲਾ ਦਿੱਤਾ ਉੱਤਰ, ਜਿਸ ਵਿੱਚ ਉਹਨਾਂ ਨੇ ਗੁਰ ਸ਼ਬਦ, ਗੁਰ ਉਪਦੇਸ਼ ਦੇ ਗਿਆਨ ਰਾਹੀਂ ਮਨ ਨੂੰ ਜਿੱਤ ਲੈਣ ਦੀ ਗੱਲ ਸਮਝਾਈ ਹੈ, ਸਮਝ ਵਿੱਚ ਆ ਗਿਆ ਹੁੰਦਾ ਤਾਂ ਫਿਰ ਉਸ ਨੂੰ ਇਸ ਸਵਾਲ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ। ਪਰ ਉਹ ਤਾਂ ਉਸ ਦੀ ਸਮਝ ਤੋਂ ਉੱਪਰ ਦੀ ਗੱਲ ਸੀ। ਸਤਿਗੁਰ ਜੀ ਜੋਗੀ ਨੂੰ ਜਦ ਇਹ ਆਖ ਰਹੇ ਹਨ ਕਿ ਆਪੇ ਆਖੇ ਆਪੇ ਸਮਝੇ, ਤਿਸਕਿਆ ਉੱਤਰ ਦੀਜੇ, ਭਾਵ ਕਿ ਜਦੋਂ ਸਵਾਲ ਕਰਨ ਵਾਲੇ ਨੂੰ ਉਸ ਸਵਾਲ ਦੇ ਉੱਤਰ ਦਾ ਪਹਿਲਾਂ ਤੋਂ ਹੀ ਗਿਆਨ ਹੋਵੇ, ਜਿਹੜਾ ਕਿ ਸਵਾਲ ਵਿੱਚ ਉਹ ਪੁੱਛ ਰਿਹਾ ਹੋਵੇ, ਤਾਂ ਫਿਰ ਉਸ ਨੂੰ ਉੱਤਰ ਦੇਣ ਦੀ ਕੋਈ ਲੋੜ ਨਹੀਂ ਹੁੰਦੀ। ਇੱਥੇ ਸਤਿਗੁਰ ਜੀ ਨੇ ਦੋਨਾਂ ਪਾਸਿਆਂ ਤੋਂ ਜੋਗੀ ਉੱਤੇ ਪ੍ਰਹਾਰ ਕੀਤਾ ਹੈ ਕਿ ਇੱਕ ਤਾਂ ਮਤਲਬ ਉਹਨਾਂ ਦਾ ਇਹ ਹੈ ਕਿ ਤੁਸੀਂ ਜੋਗੀ ਲੋਕ ਸੰਸਾਰ ਦੇ ਗੁਰੂ ਬਣੇ ਫਿਰਦੇ ਹੋ ਅਤੇ ਸੰਸਾਰ ਨੂੰ ਤੁਸੀਂ ਤਿਆਗਿਆ ਹੋਇਆ ਹੈ,
ਤੇ ਜੋ ਤੁਹਾਨੂੰ ਖੁਦ ਹੀ ਸੰਸਾਰ ਸਾਗਰ ਤੋਂ ਪਾਰ ਹੋ ਜਾਣ ਦਾ ਗਿਆਨ ਨਹੀਂ ਹੈ, ਫਿਰ ਤੁਸੀਂ ਲੋਕਾਂ ਨੂੰ ਇਹ ਕਾਹਦਾ ਗਿਆਨ ਦਿੰਦੇ ਹੋ? ਫਿਰ ਤੁਸੀਂ ਲੋਕਾਂ ਨਾਲ ਫਰੇਬ ਕਰਦੇ ਹੋ ਕਿ ਮਾਇਆ ਨੂੰ ਛੱਡ ਦੇਣ ਨਾਲ, ਘਰ-ਬਾਰ ਨੂੰ ਛੱਡ ਦੇਣ ਦੇ ਨਾਲ ਜਿਹੜਾ ਗਿਆਨ ਹੋ ਜਾਂਦਾ ਹੈ। ਜੇ ਤੁਹਾਨੂੰ ਗਿਆਨ ਹੈ ਕਿ ਭਾਵ ਸਾਗਰ ਤੋਂ ਪਾਰ ਸੁੰਨ ਸਮਾਧ ਰਾਹੀਂ ਨਹੀਂ ਹੋਇਆ ਜਾ ਸਕਦਾ, ਤਾਂ ਤੁਸੀਂ ਇਸ ਦਾ ਪਖੰਡ ਦਾ ਪ੍ਰਚਾਰ ਕਿਉਂ ਕਰਦੇ ਹੋ? ਜੇ ਮੈਂ ਇਹ ਮੰਨ ਲਵਾਂ ਕਿ ਜੇ ਤੂੰ ਸੱਚ ਬੋਲਦਾ ਹਾਂ, ਤਾਂ ਫਿਰ ਤੁਹਾਡੇ ਯੋਗ ਮਤ ਦਾ ਕੀ ਬਣੇਗਾ? ਦੂਸਰੀ ਗੱਲ ਇਹ ਹੈ ਕਿ ਜਿਹੜਾ ਜਵਾਬ ਪਹਿਲਾਂ ਅਸੀਂ ਦੇ ਚੁੱਕੇ ਹਾਂ ਕਿ ਉਹ ਸੰਸਾਰ ਸਾਗਰ ਤੋਂ ਪਾਰ ਜਾਣ ਦੀ ਵਿਧੀ ਨਹੀਂ ਸੀ। ਸਤਿਗੁਰੂ ਨਾਨਕ ਦੇਵ ਜੀ ਕਹਿ ਰਹੇ ਹਨ ਕਿ ਸਾਡੇ ਦੱਸਣ ਤੋਂ ਬਾਅਦ ਵੀ ਉਹੀ ਸਵਾਲ ਕਰਨਾ ਇਹ ਸਿੱਧ ਕਰ ਦਿੰਦਾ ਹੈ ਕਿ ਜੋਗੀ ਅਕਲ ਤੋਂ ਖਾਲੀ ਹੁੰਦੇ ਹਨ। ਭਾਵ ਸਾਗਰ ਨੂੰ ਪਾਰ ਕਰਨ ਬਾਰੇ ਅਜੇ ਵੀ ਸ਼ੰਕਾ ਬਣੀ ਹੋਈ ਦੇਖ ਕੇ ਸਤਿਗੁਰੂ ਜੀ ਇਸ ਗੱਲ ਦਾ ਵਿਸ਼ਵਾਸ ਨਹੀਂ ਕਰ ਰਹੇ ਕਿ ਚਰਪਟ ਨਾਮ ਦਾ ਇਹ ਜੋਗੀ ਸੱਚਮੁੱਚ ਹੀ ਅਣਜਾਣਪੁਣੇ ਵਿੱਚ ਸਵਾਲ ਕਰ ਰਿਹਾ ਹੈ। ਸਤਿਗੁਰੂ ਜੀ ਨੂੰ ਜੋਗੀ ਦਾ ਸਵਾਲ ਗੋਸ਼ਟੀ ਨੂੰ ਬਹਿਸ ਦਾ ਵਿਸ਼ਾ ਬਣਾਉਣ ਲਈ ਕੀਤਾ ਹੋਇਆ ਲੱਗਦਾ ਹੈ। ਇਸੇ ਲਈ ਉਹਨਾਂ ਨੇ ਕਿਹਾ, ਤੁਝ ਕਿਆ ਬੈਸਣ ਦੀਜੇ, ਕਿਹੇ ਚਰਪਟਨਾਥ ਬਹਿਸ ਵਿੱਚੋਂ ਤੈਨੂੰ ਕੀ ਪ੍ਰਾਪਤ ਹੋਵੇਗਾ? ਬਹਿਸ ਵਿੱਚ ਤੈਨੂੰ ਕੀ ਪ੍ਰਾਪਤ ਹੋਵੇਗਾ? ਪਹਿਲਾਂ ਇਹ ਤਾਂ ਸਮਝਾ। ਉਹ ਚਰਪਟ ਨੂੰ ਬਹਿਸ ਵੱਲ ਜਾਣ ਤੋਂ ਰੋਕ ਰਹੇ ਹਨ। ਉਸਦੇ ਸਵਾਲ ਦਾ ਉੱਤਰ ਕੇਵਲ ਇਹ ਕਹਿ ਕੇ ਹੀ ਦਿੰਦੇ ਹਨ ਕਿ ਸਾਚ ਕਹੋ ਤੁਮ ਪਾਰ ਗ੍ਰਾਮੀ, ਕਿ ਜੇ ਕੋਈ ਸੱਚਮੁੱਚ ਹੀ ਇਸ ਭਾਬਰ ਸਾਗਰ ਤੋਂ ਪਾਰ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਵੀ ਸਾਡੇ ਵਾਂਗ ਸੱਚ ਦੀ ਗੱਲ, ਸੱਚ ਨੂੰ ਹੀ ਕਥਨ ਕਰਨਾ ਚਾਹੀਦਾ ਹੈ। ਸੱਚ ਨੂੰ ਕਥਨ ਕਰਨ ਵਾਲੇ ਮਾਇਆ ਦੇ ਵਿੱਚ ਰਹਿੰਦੇ ਹੋਏ ਮਾਇਆ ਮੋਹ ਤੋਂ ਅਲਿਪਤ ਰਹਿ ਕੇ ਪਾਰਗ੍ਰਾਮੀ ਹੁੰਦੇ ਹਨ। ਚਰਪਟ ਜੋਗੀ ਦੇ ਸੱਚਾ ਵਿਚਾਰੋ ਨਾ ਕਹਿੰਦਾ ਤਾਂ ਸ਼ਾਇਦ ਉਸ ਦੀ ਗੱਲ ਤੇ ਸਤਿਗੁਰੂ ਜੀ ਸ਼ੰਕਾ ਨਾ ਕਰਦੇ। ਪਿੱਛੇ ਸਤਿਗੁਰੂ ਜੀ ਨੇ ਸਾਚ ਕਹੋ ਅਰਦਾਸ ਹਮਾਰੀ ਆਖਿਆ ਹੈ। ਚਰਪਟ ਨੇ ਦੇਹੋ ਸੱਚਾ ਵਿਚਾਰੋ ਆਖ ਕੇ ਗੱਲ ਨੂੰ ਕੁਝ ਵਿਸ਼ੇਸ਼ ਢੰਗ ਨਾਲ ਪ੍ਰਗਟ ਕੀਤਾ ਹੈ। ਸੁਭਾਵਿਕ ਹੀ ਉਸ ਦੀ ਗੱਲ ਤੇ ਸ਼ੰਕਾ ਹੁੰਦੀ ਹੈ। ਸਤਿਗੁਰੂ ਜੀ ਗੋਸ਼ਟੀ ਨੂੰ ਕਿਸੇ ਕੀਮਤ ਤੇ ਵੀ ਬਹਿਸ ਦਾ ਮੁੱਦਾ ਬਣਾਉਣ ਤੋਂ ਬਚਾਉਣ ਲਈ ਜੋਗੀ ਨੂੰ ਬਹਿਸ ਵੱਲ ਜਾਣ ਤੋਂ ਵਰਜ ਰਹੇ ਹਨ। ਗੁਰਮਤਿ ਵਿਚਾਰਧਾਰਾ ਵਿਚਾਰ ਗੋਸ਼ਟੀ ਦਾ ਝੰਡਾ ਬਰਦਾਰ ਹੈ। ਗੁਰਮੁਖ ਵਿਚਾਰ ਗੋਸ਼ਟੀ ਦਾ ਝੰਡਾ ਬਰਦਾਰ ਹੈ, ਪਰ ਵਾਦ ਵਿਵਾਦ ਦੇ ਸਖਤ ਖਿਲਾਫ ਹਨ। ਜਿਵੇਂ ਕਿ ਫਰਮਾਨ ਹੈ, ਸੇਵਾ ਸੁਰਤ ਰਹੱਸ ਗੁਣ ਗਾਵਾਂ, ਗੁਰਮੁਖ ਗਿਆਨ ਵਿਚਾਰਾ, ਖੋਜੀ ਉਪਜੇ ਬਾਦੀ ਬਿਨਸੇ ਹੋ ਬਲ ਗੁਰ ਕਰਤਾਰਾ। ਖੋਜੀ ਉਪਜੇ ਬਾਦੀ ਬਿਨਸੇ ਹੋ ਬਲ ਗੁਰ ਕਰਤਾਰਾ। ਗੁਰਮਤ ਮਨ ਖੋਜਣ ਦੀ ਗੱਲ ਕਰਦੀ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰੇ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੇ। ਗੁਰ ਸ਼ਬਦ ਨੂੰ ਸਮਝਣਾ ਤੇ ਉਸ ਵਿੱਚੋਂ ਗੁਰਮਤ ਗਿਆਨ ਜਾਂ ਗੁਰਮਤ ਮਾਰਗ ਦੀ ਖੋਜ ਕਰਨੀ, ਇਉਂ ਕਹਿ ਲਓ ਕਿ ਉਸ ਰਸਤੇ ਦੀ ਨਿਸ਼ਾਨਦੇਹੀ ਜਾਣਨੀ ਜਿਸ ਰਸਤੇ ਭਗਤਾਂ ਤੇ ਗੁਰਮਤ ਦੇ ਧਾਰਨੀਆਂ ਨੇ ਇਸ ਸੰਸਾਰ ਸਾਗਰ ਨੂੰ ਪਾਰ ਕੀਤਾ ਹੈ। ਗੁਰਮਤ ਦੇ ਤੱਤ ਗਿਆਨ ਦੀ ਖੋਜ ਕਰਨੀ, ਗੁਰਮੁਖਾਂ ਨਾਲ ਬੈਠ ਕੇ ਗੁਰ ਗਿਆਨ ਪਦਾਰਥੀ ਪ੍ਰਾਪਤੀ ਕਰਨੀ, ਇਸ ਨੂੰ ਖੋਜੀ ਉਪਜੇ ਸਤਿਗੁਰੂ ਜੀ ਆਖ ਰਹੇ ਹਨ। ਨਹੀਂ ਤਾਂ ਗਿਆਨ ਪ੍ਰਾਪਤੀ ਨੂੰ ਵਾਦ ਵਿਵਾਦ ਦਾ ਵਿਸ਼ਾ ਬਣਾਉਣ ਵਾਲਿਆਂ ਦਾ ਪਹਿਲਾਂ ਗਿਆਨ ਵੀ ਨਸ਼ਟ ਹੋ ਜਾਇਆ ਕਰਦਾ ਹੈ। ਇਸੇ ਲਈ ਸਤਿਗੁਰੂ ਜੀ ਚਰਪਟ ਨੂੰ ਵਾਦ ਵਿਵਾਦ ਵਿੱਚੋਂ ਕੁਝ ਵੀ ਨਾ ਪ੍ਰਾਪਤ ਹੋਣ ਲਈ ਆਖਦੇ ਹਨ। ਇੱਕ ਗੱਲ ਜਿਹੜੀ ਉਹਨਾਂ ਨੇ ਮਹੱਤਵਪੂਰਨ ਆਖੀ ਹੈ ਉਹ ਇਹ ਹੈ ਕਿ ਜੋਗੀ ਜਾਣ-ਬੁੱਝ ਕੇ ਝੂਠ ਫਰੇਬ ਨਾਲ ਜੁੜੇ ਹੋਏ ਹਨ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹਨ, ਜਿਸ ਨੂੰ ਤਿਆਗ ਕੇ ਸਤਿਗੁਰੂ ਜੀ ਸੱਚ ਨੂੰ ਪ੍ਰਗਟ ਕਰਨ ਲਈ, ਲੋਕਾਂ ਨੂੰ ਸੱਚਾ ਉਪਦੇਸ਼ ਦੇਣ ਲਈ ਜੋਗੀਆਂ ਨੂੰ ਆਖ ਰਹੇ ਹਨ ਅਤੇ ਕਰਾਮਾਤਾਂ, ਰਿੱਧੀਆਂ ਸਿੱਧੀਆਂ ਦਾ ਝੂਠਾ ਪ੍ਰਾਪੇਗੰਡਾ ਤਿਆਗ ਦੇਣ ਲਈ ਪ੍ਰੇਰਨਾ ਕਰ ਰਹੇ ਹਨ। ਕਿਉਂਕਿ ਰਿੱਧੀਆਂ ਸਿੱਧੀਆਂ ਜਿਹੜੀਆਂ ਹੁੰਦੀਆਂ ਇਹ ਕੁਛ ਹੁੰਦਾ ਨਹੀਂ ਹੈਗਾ, ਪਰ ਇਹ ਭੱਲ ਬਣਾਈ ਹੁੰਦੀ ਹੈ ਸੰਤਾਂ ਨੇ ਜਾਂ ਹੋਰ ਜਿਹੜੇ ਵੀ ਹੈ ਆਪਣੀ ਝੂਠ ਦੀ ਦੁਕਾਨ ਚਲਾਉਣਾ ਚਾਹੁੰਦੇ ਹਨ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਰਹੇ ਇਕਾਂਤ ਏਕੋ ਮਨ ਵਸਿਆ ਆਸਾ ਮਾਹੇ ਨਿਰਾਸੋ, ਅਗੰਮ ਅਗੋਚਰ ਦੇਖ ਦਿਖਾਏ ਨਾਨਕ ਤਾਕਾ ਦਾਸੋ। ਜੋਗੀਆਂ ਨੂੰ ਸਤਿਗੁਰੂ ਜੀ ਭਾਵ ਸਾਗਰ ਤੋਂ ਪਾਰ ਹੋਣ ਦਾ ਮਾਰਗ ਹੋਰ ਚੰਗੀ ਤਰ੍ਹਾਂ ਨਾਲ ਸਮਝਾਉਂਦੇ ਹੋਏ ਆਖ ਰਹੇ ਹਨ ਕਿ ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ ਹੋਇਆ ਵੀ ਪਾਣੀ ਤੋਂ ਵੱਖਰਾ ਹੈ,
ਕਮਲ ਦੀ ਆਪਣੀ ਦੁਨੀਆ ਜਾਂ ਆਲਮ ਪਾਣੀ ਨਾਲੋਂ ਵੱਖਰਾ ਹੁੰਦਾ ਹੈ। ਭਾਵੇਂ ਕਮਲ ਪੂਰੇ ਦਾ ਪੂਰਾ ਪਾਣੀ ਵਿੱਚ ਪੈਦਾ ਹੋਇਆ ਹੁੰਦਾ ਹੈ, ਪਰ ਪਾਣੀ ਨਾਲ ਉਸਦੇ ਸਰੀਰ ਦੀ ਹੋਂਦ ਜੁੜੀ ਹੋਈ ਹੈ। ਫਿਰ ਵੀ ਆਪਣੀ ਨਿੱਜੀ ਲੋੜ ਤੋਂ ਵੱਧ ਪਾਣੀ ਕਮਲ ਦੇ ਸੰਤੋਖ ਨੂੰ ਤੋੜ ਨਹੀਂ ਸਕਦਾ। ਜਿਵੇਂ ਜਿਵੇਂ ਪਾਣੀ ਵੱਧਦਾ ਹੈ, ਕਮਲ ਉੱਪਰ ਉੱਪਰ ਉੱਠੀ ਜਾਂਦਾ ਹੈ, ਕਿਉਂਕਿ ਉਸ ਦੀ ਧਰਤੀ ਦੇ ਵਿੱਚ ਥੱਲੇ ਜੜ ਨਹੀਂ ਹੁੰਦੀ ਹੈ। ਇਸੇ ਤਰ੍ਹਾਂ ਮੁਰਗਾਈ ਦੇ ਸਰੀਰ ਦੀ ਵੀ ਖੁਰਾਕ ਪਾਣੀ ਵਿੱਚ ਹੈ। ਉਹ ਵੀ ਪਾਣੀ ਦੇ ਉੱਤੇ ਤੈਰ ਕੇ ਹੀ ਆਪਣੀ ਖੁਰਾਕ ਲੈਂਦੀ ਹੈ। ਜਦੋਂ ਚਾਹੇ ਉੱਡ ਕੇ ਪਾਣੀ ਤੋਂ ਅਲੱਗ ਹੋ ਜਾਂਦੀ ਹੈ। ਉਸ ਦਾ ਸਰੀਰ ਖੰਭ ਪਾਣੀ ਨੂੰ ਆਪਣੇ ਅੰਦਰ ਪ੍ਰਵੇਸ਼ ਨਹੀਂ ਕਰਨ ਦਿੰਦਾ। ਠੀਕ ਇਸੇ ਤਰ੍ਹਾਂ ਗੁਰਮੁਖ ਮਾਇਆ ਦੇ ਵਿੱਚ ਰਹਿੰਦੇ ਹੋਏ ਭਾਵ ਸਰੀਰ ਸਰੋਵਰ ਵਿੱਚ ਰਹਿੰਦੇ ਹੋਏ ਉਹਨਾਂ ਦੇ ਮਨ ਪੰਛੀ ਮੁਰਗਾਈ ਦੀ ਤਰ੍ਹਾਂ ਸਰੀਰ ਨਾਲ ਬੱਝੇ ਨਹੀਂ ਹੁੰਦੇ। ਉਹ ਸਰੀਰ ਨੂੰ ਇਸ ਤਰੀਕੇ ਨਾਲ ਤਿਆਗ ਦਿੰਦੇ ਹਨ ਕਿ ਜਿਵੇਂ ਸੱਪ ਆਪਣੀ ਕੰਝ ਛੱਡ ਕੇ ਅਲੱਗ ਹੋ ਜਾਂਦਾ ਹੈ। ਗੁਰਮੁਖਾਂ ਦੀ ਸੁੱਤ ਗੁਰ ਸ਼ਬਦ ਨਾਲ ਜੁੜੀ ਰਹਿੰਦੀ ਹੈ। ਗੁਰ ਸ਼ਬਦ ਨਾਦ ਵਿੱਚ ਜੁੜੀ ਹੋਈ ਸੁਰਤ ਸਦਾ ਹਿਰਦੇ ਵਿੱਚ ਟਿਕੀ ਰਹਿੰਦੀ ਹੈ। ਗੁਰ ਸ਼ਬਦ ਦਾ ਮਤਲਬ ਕੋਈ ਇੱਕ ਸ਼ਬਦ ਨਹੀਂ ਹੈ। ਗੁਰ ਸ਼ਬਦ ਦਾ ਮਤਲਬ ਗੁਰਬਾਣੀ ਦਾ ਉਪਦੇਸ਼ ਹੈ। ਜੋ ਗੁਰਬਾਣੀ ਦਾ ਉਪਦੇਸ਼ ਹੈ ਉਹਨੂੰ ਸਮਝਣਾ ਅਤੇ ਸਮਝਾਉਣਾ ਉਹਦੇ ਵਿੱਚ ਜੁੜੀ ਰਹਿੰਦੀ ਹੈ ਅਤੇ ਉਹਦੇ ਨਾਲ ਉਹਨਾਂ ਦਾ ਮਨ ਕਲਪਨਾ ਤੋਂ ਰਹਿਤ ਰਹਿੰਦਾ ਹੈ। ਮਨ ਨੂੰ ਜਾਣ ਲੈਂਦੇ ਹਨ। ਮਨ ਨੂੰ ਜਾਣ ਕੇ ਕਲਪਨਾ ਹੀ ਕਾਲ ਰੂਪ ਹੁੰਦੀ ਹੈ। ਇਸ ਲਈ ਕਲਪਨਾ ਤੋਂ ਮਨ ਹਰ ਵੇਲੇ ਚੌਕਸ ਰਹਿਣ ਲੱਗ ਪੈਂਦਾ ਹੈ। ਹਿਰਦੇ ਵਿੱਚ ਟਿਕੀ ਹੋਈ ਸੁਰਤ ਕਾਲ ਦੀ ਪਹੁੰਚ ਤੋਂ ਪਰੇ ਹੈ। ਹੁਣ ਜਿਹੜਾ ਕਾਲ ਹੈ ਉਹ ਸਿਰਫ ਸਰੀਰ ਦਾ ਹੈ, ਜਿਹੜਾ ਇਹ ਪੰਜ ਭੌਤਿਕ ਸਰੀਰ ਹੈਗਾ ਇਸ ਸਮੇਂ ਵਿੱਚ ਹੈ, ਪਰ ਜਿਹੜੀ ਆਤਮਾ ਹੈ ਉਹ ਕਾਲ ਤੋਂ ਪਰੇ ਹੈ। ਇਸੇ ਕਰਕੇ ਆਪਾਂ ਕਹਿੰਦੇ ਹਨ ਅਕਾਲ ਖਸਮ ਕਾ ਕੀਨਾ। ਹੁਣ ਜਿਹੜੀ ਕਲਪਨਾ ਹੈਗੀ ਆ, ਜਿਹੜਾ ਆਪਣਾ ਮੂਲ ਹੈ ਉਹ ਅਕਾਲ ਹੈ, ਅਕਾਲ ਮੂਰਤ ਹੈ, ਪਰ ਉਹਦੇ ਅੰਦਰ ਮਾਇਆ ਦੀ ਇੱਛਾ ਹੋਈ ਹੈ। ਮਾਇਆ ਦੀ ਇੱਛਾ ਹੋਣ ਕਰਕੇ ਉਹਨੇ ਸਰੀਰ ਧਾਰਨ ਕੀਤਾ ਹੈ, ਪਰ ਇਹ ਸਰੀਰ ਕਾਲ ਵਸ ਹੈਗਾ। ਜਿਹੜਾ ਅੰਦਰ ਗਿਆਨ ਹੈ, ਜੋਤ ਹੈ, ਸੁਰਤ ਹੈ, ਅਕਲ ਹੈ, ਬੁੱਧ ਹੈ, ਉਹ ਜਿਹੜੀ ਹੈਗੀ ਆ ਉਹ ਕਾਲ ਤੋਂ ਪਰੇ ਹੈਗੀ ਹੈ। ਇਸੇ ਕਰਕੇ ਕਹਿੰਦੇ ਆਪਣੀ ਬੁੱਧੀ ਦੀ ਪਕੜ ਤੋਂ ਪਰੇ, ਕਿਉਂਕਿ ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ। ਜਬ ਜਾਣੇ ਮੈਂ ਕਿਛ ਕਰਤਾ ਤਬ ਗਰਭ ਜੋਨ ਵਿੱਚ ਫਿਰਤਾ। ਜਿੰਨਾ ਚਿਰ ਆਪਣੇ ਅੰਦਰ ਹਉਮੈ ਹੈ, ਆਪਾਂ ਕਹਿੰਦੇ ਕਿ ਸਾਡੀ ਜੇ ਐਗਜ਼ਿਸਟੈਂਸ ਹੋਣੀ ਚਾਹੀਦੀ, ਸਾਡੀ ਹੋਂਦ ਹੋਣੀ ਚਾਹੀਦੀ। ਹੋਂਦ ਕਾਹਦੀ? ਹੰਕਾਰ ਦੀ ਹੈਗੀ ਆ, ਕਿਉਂਕਿ ਸਰੀਰ ਤਾਂ ਇਹ ਸਦਾ ਰਹਿਣ ਵਾਲਾ ਨਹੀਂ ਹੈ। ਜਿਹੜੀ ਜੋਤ ਹੈਗੀ ਉਹ ਅਨਾਦਿ ਹੈ। ਓਂਕਾਰ ਆਦਿ ਕਥਨੀ ਅਨਾਦਿ। ਜਿਹੜਾ ਆਪਣਾ ਮੂਲ ਹੈ ਉਹ ਅਨਾਦਿ ਹੈਗਾ। ਜਿਹੜਾ ਸ੍ਰਿਸ਼ਟੀ ਦਾ ਮੂਲ ਹੈਗਾ ਇਹ ਜੋਤ ਹੈਗੀ ਆ। ਜੋਤ ਦੇ ਅੰਦਰ ਇੱਛਾ ਹੈਗੀ ਆ। ਓਂਗ ਗੁਰਮੁਖੀ ਕੀ ਓਕਾਰਾ। ਹੁਣ ਜਿਹੜਾ ਓਂਗ ਹੈ ਉਹ ਜੋਤ ਹੈ, ਉਹਦੇ ਅੰਦਰ ਇੱਛਾ ਪੈਦਾ ਹੋ ਗਈ। ਇੱਛਾ ਕਰਕੇ ਆਕਾਰ ਇਹ ਸਰੀਰ ਹੈਗਾ। ਪਰ ਜਿੰਨਾ ਚਿਰ ਇਹਦੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ ਅਤੇ ਇਹ ਸਰੀਰ ਧਾਰਨ ਕਰਦੀ ਰਹਿੰਦੀ। ਕਹਿੰਦੇ ਜਬ ਚਾਹਤ ਹੈ ਆਤਮਾ ਇੱਕ ਤੇ ਭਇਓ ਅਨੇਕ ਅਨਕ ਭਾਂਤ ਪਸਰਤ ਜਗਤ ਮੈਂ ਬਹੁਰ ਏਕ ਕੋ ਏਕ। ਜਿੰਨਾ ਚਿਰ ਕਿਸੇ ਵੀ ਜੀਵ ਆਤਮਾ ਦੇ ਅੰਦਰ ਜਿੰਨਾ ਚਿਰ ਇੱਛਾਵਾਂ ਹਨ ਉਹਨੂੰ ਇਹ ਸਰੀਰ ਮਿਲਦੇ ਰਹਿਣਗੇ। ਪਰ ਜਦੋਂ ਉਹ ਆਪਣੇ ਆਪ ਨੂੰ ਜਾਣ ਲਏਗੀ, ਆਤਮ ਗਿਆਨ ਹੋ ਜਾਊ, ਬ੍ਰਹਮ ਗਿਆਨ ਹੋ ਜਾਊਗਾ, ਫਿਰ ਉਹ ਦੁਬਾਰਾ ਸਰੀਰ ਧਾਰਨ ਨਹੀਂ ਕਰਦੀ। ਇਸ ਕਰਕੇ ਗੁਰਬਾਣੀ ਦਾ ਉਪਦੇਸ਼ ਜਿਹੜਾ ਹੈਗਾ ਇਸ ਜੀਵ ਨੂੰ ਸਮਝਾ ਰਿਹਾ ਹੈ ਕਿ ਤੂੰ ਜਿਹੜਾ ਵਿਛੜਿਆ ਹੈਗਾ, ਹਰ ਵਿਸਰਤ ਸਦਾ ਖੁਆਰੀ। ਆਪਣੇ ਮੂਲ ਨੂੰ ਭੁੱਲਣ ਕਰਕੇ ਤੂੰ ਖੁਆਰ ਹੋ ਰਿਹਾ ਹੈ। ਪਰ ਜੇ ਤੂੰ ਆਪਣੇ ਮੂਲ ਨੂੰ ਪਛਾਣ ਲਵੇਂ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਅਤੇ ਜੇ ਆਪਣਾ ਮੂਲ ਪਛਾਣ ਲਵੇਂ ਤਾਂ ਤੂੰ ਸੁਖੀ ਹੋ ਸਕਦਾ ਹੈ। ਮੂਲ ਪਛਾਣੇ ਤਾਂ ਸੋ ਜਾਣੇ ਜਨਮ ਮਰਨ ਕੀ ਸੋਝੀ ਹੋਏ। ਕਿ ਜੇ ਤੂੰ ਮੂਲ ਨੂੰ ਪਛਾਣ ਲਵੇਂ ਤੈਨੂੰ ਜਨਮ ਮਰਨ ਦਾ ਪਤਾ ਲੱਗ ਜਾਏਗਾ। ਕਹਿੰਦੇ ਜਨਮ ਮਰਨ ਕਾ ਭਰਮ ਗਿਆ ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਹੁਣ ਜਨਮ ਮਰਨ ਦਾ ਕੀ ਭਰਮ ਹੈਗਾ? ਅਗਿਆਨਤਾ ਕਰਕੇ ਆਪਾਂ ਨੂੰ ਆਪਾਂ ਮਰਦਾ ਕੁਛ ਨਹੀਂ ਹੈ, ਸਿਰਫ ਅਗਿਆਨਤਾ ਮਰਦੀ ਹੈ। ਕਿਉਂਕਿ ਜਿੰਨੀ ਵਾਰ ਬੰਦਾ ਮੁੜ ਕੇ ਜਨਮ ਲੈ ਰਿਹਾ ਹੈਗਾ ਉਹਦੀਆਂ ਇੱਛਾਵਾਂ ਕਰਕੇ ਹੈ। ਪਰ ਜੇ ਉਹ ਇੱਛਾਵਾਂ ਨੂੰ ਤਿਆਗ ਕਰਨਾ ਜਿਹੜਾ ਹੈ ਉਹਨੂੰ ਹੀ ਸੁੰਨ ਸਮਾਧ ਆਖਿਆ ਗਿਆ ਹੈਗਾ। ਜਦੋਂ ਸੁੰਨ ਸਮਾਧ ਹੋ ਜਾਊਗਾ, ਇੱਛਾਵਾਂ ਨੂੰ ਤਿਆਗ ਦਊਗਾ ਅਤੇ ਉਹ ਫਿਰ ਸਰੀਰ ਵਿੱਚ ਰਹਿੰਦਾ ਹੋਇਆ ਵੀ ਹਰਿ ਕਾ ਸੇਵਕ ਸੋ ਹਰਿ ਜਿਹਾ ਭੇਦ ਨਾ ਜਾਣੋ ਮਾਨਖ ਦੇਹਾ। ਉਹ ਸਰੀਰ ਵਿੱਚ ਰਹਿੰਦਾ ਹੋਇਆ ਵੀ ਸਰੀਰ ਤੋਂ ਅਲੱਗ ਹੁੰਦਾ ਹੈ। ਕਿਉਂਕਿ ਜਦੋਂ ਕਿਸੇ ਦੇ ਅੰਦਰ ਮਾਇਆ ਦੀ ਇੱਛਾ ਹੈ ਤਾਂ ਹੀ ਤਾਂ ਉਹ ਦੂਸਰਿਆਂ ਨਾਲ ਕੰਪੀਟ ਕਰਦਾ ਹੈ। ਪਰ ਜਦੋਂ ਉਹਦੇ ਅੰਦਰ ਇੱਛਾ ਹੀ ਨਹੀਂ ਰਹਿੰਦੀ ਹੈਗੀ ਤਾਂ ਫਿਰ ਉਹ ਆਪਣੇ ਆਪ ਨੂੰ ਹੁਕਮ ਅਨੁਸਾਰ ਹੀ ਹੋ ਜਾਂਦਾ ਹੈ ਅਤੇ ਹੁਕਮ ਵਿੱਚ ਚੱਲਦਾ ਹੈਗਾ। ਇਸ ਕਰਕੇ ਹਿਰਦੇ ਵਿੱਚ ਜਿਹੜੀ ਟਿਕੀ ਹੋਈ ਸੁਰਤ ਆ ਉਹ ਕਾਲ ਦੀ ਪਹੁੰਚ ਤੋਂ ਪਰੇ ਹੁੰਦੀ ਹੈ। ਮਨਮੁਖਾਂ ਦੀ ਸੁਰਤ ਮਾਇਆ ਨੂੰ
ਤਿਆਗਦੀ ਨਹੀਂ ਹੈ ਤੇ ਮ੍ਰਿਤੂ ਦੇ ਸਮੇਂ ਅੰਧਕਾਰ ਵਿੱਚ ਡੁੱਬ ਜਾਂਦੀ ਹੈ। ਇਸ ਦਾ ਸੰਸਾਰੀ ਗਿਆਨ ਨਸ਼ਟ ਹੋ ਜਾਂਦਾ। ਇਸ ਨੂੰ ਸੁੰਨ ਮਸੁੰਨ ਅਵਸਥਾ ਆਖਦੇ ਹਨ। ਸੁਰਤ ਦਾ ਮਾਰਿਆ ਜਾਣਾ ਸੰਸਾਰੀ ਭਾਸ਼ਾ ਵਿੱਚ ਮਰ ਜਾਣਾ ਹੈ, ਜਦ ਕਿ ਗੁਰਮੁਖ ਮਨਮਤ ਨੂੰ ਗੁਰ ਉਪਦੇਸ਼ ਰਾਹੀਂ ਤਿਆਗ ਦਿਆ ਕਰਦੇ ਹਨ। ਪਹਿਲੀ ਕੁਰੂਪ ਕੁਜਾਤ ਕਲਖਣੀ, ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸਜਾਨ ਸੁਲਖਣੀ, ਸਹਿਜੇ ਉਦਰ ਧਰੀ, ਭਲੀ ਸਰੀ ਮੂਈ ਮੇਰੀ ਪਹਿਲੀ ਵਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਗੁਰਮੁਖ ਇਸ ਦੁਰਮਤ ਰੂਪੀ ਸੋਚ ਦਾ ਨਾਸ਼ ਕਰਕੇ ਗੁਰਮਤ ਦੀ ਸੁਰਤ ਜਾਂ ਸੋਚ ਆਪਣੇ ਅੰਦਰ ਪੈਦਾ ਕਰ ਲਿਆ ਕਰਦੇ ਹਨ। ਭਾਵ ਆਪਣਾ ਜਿਹੜਾ ਸੰਸਾਰ ਵਿੱਚੋਂ ਗਿਆਨ ਮਿਲਿਆ, ਜੋ ਆਪਣੇ ਪਰਿਵਾਰਾਂ ਵਿੱਚੋਂ ਜਾਂ ਹੋਰ ਆਲੇ ਦੁਆਲੇ ਜਿੱਥੇ ਵੀ ਸੁਣ ਕੇ ਕੁਛ ਵੀ ਗਿਆਨ ਲਿਆ ਹੈ, ਉਹਨੂੰ ਤਿਆਗ ਦਿੰਦੇ, ਕਿਉਂਕਿ ਉਹ ਮਨਮਤ ਹੁੰਦੀ ਹੈਗੀ ਆ। ਅਤੇ ਗੁਰਮਤ ਦਾ ਗਿਆਨ ਉਹਨਾਂ ਦੇ ਮਨ ਅੰਦਰ ਅਜਿਹਾ ਪ੍ਰਕਾਸ਼ ਜਿਹੜਾ ਸ਼ਬਦ ਉਹ ਮਾਇਆ ਦੀ ਕਿਸੇ ਵੀ ਚੀਜ਼ ਦੀ ਜਿਹੜੀ ਰੌਸ਼ਨੀ ਹੈਗੀ ਉਹਨੂੰ ਪ੍ਰਕਾਸ਼ ਕਹਿੰਦੇ ਹਨ, ਪਰ ਜਿਹੜਾ ਸ਼ਬਦ ਦੇ ਨਾਲ ਅੰਦਰ ਗਿਆਨ ਪੈਦਾ ਹੁੰਦਾ ਹੈ ਉਹਨੂੰ ਪ੍ਰਗਾਸ ਕਹਿੰਦੇ ਹਨ। ਇਸ ਕਰਕੇ ਜਿਹੜਾ ਉਹਨਾਂ ਦੇ ਅੰਦਰ ਪ੍ਰਗਾਸ ਹੋ ਜਾਂਦਾ ਹੈ, ਜਿਸ ਨਾਲ ਮਾਇਆ ਦਾ ਪ੍ਰਪੰਚ ਉਹ ਸਮਝ ਲੈਂਦੇ ਹਨ। ਮਾਇਆ ਦੇ ਮੋਹ ਨੂੰ ਆਪਣੀ ਖੁਸ਼ੀ ਨਾਲ ਜਿਉਂਦੇ ਜੀ ਹੀ ਮਿਟਾ ਦਿੰਦੇ ਹਨ। ਇਸ ਲਈ ਸਰੀਰ ਛੱਡਣ ਵੇਲੇ ਉਹਨਾਂ ਨੂੰ ਔਖੀ ਘੜੀ ਉਹਨਾਂ ਨੂੰ ਦੇਖਣੀ ਨਹੀਂ ਪੈਂਦੀ। ਸਰੀਰ ਛੱਡਣ ਦਾ ਕੰਮ ਤਾਂ ਉਹਨਾਂ ਨੇ ਪਹਿਲਾਂ ਹੀ ਬਹੁਤ ਨਿਬੇੜ ਦਿੱਤਾ ਹੁੰਦਾ ਹੈ। ਭਾਵ ਜਿਹੜੀ ਸੁਰਤ ਮਾਇਆ ਦੇ ਸੰਸਾਰੀ ਬੰਧਨਾਂ ਨਾਲ ਇਸ ਨੂੰ ਬੰਨ੍ਹਣ ਵਾਲੀ ਸੀ, ਉਸ ਨੂੰ ਗੁਰਮੁਖ ਨੇ ਪਹਿਲਾਂ ਹੀ ਤਿਆਗ ਦਿੱਤਾ ਹੁੰਦਾ ਹੈ। ਇਸ ਨੂੰ ਸਤਿਗੁਰ ਜੀ ਸੁਰਤ ਸ਼ਬਦ ਭਵ ਸਾਗਰ ਤਰੀਏ ਆਖ ਰਹੇ ਹਨ। ਇਹ ਸੁਰਤ ਤਾਂ ਮਾਇਆ ਦੀ ਥਾਂ ਗੁਰ ਉਪਦੇਸ਼ ਨਾਲ ਜੁੜੀ ਹੁੰਦੀ ਹੈ। ਹੁਣ ਮਨ ਦੀ ਖੁਰਾਕ ਮਾਇਆ ਦੀ ਬਜਾਏ ਗੁਰ ਉਪਦੇਸ਼ ਵਿੱਚੋਂ ਪ੍ਰਾਪਤੀ ਹੋ ਰਹੀ ਹੁੰਦੀ ਹੈ। ਤਾਂ ਆਖਾਂ ਜੀਵਾਂ ਵਿਸਰੇ ਮਰ ਜਾਵਾਂ, ਕਿ ਜੇ ਮੈਂ ਆਖਦਾ, ਜੇ ਸੱਚ ਦਾ ਬਿਆਨ ਕਰਦਾ ਜਾਂ ਸੱਚ ਨੂੰ ਸਮਝਦਾ ਹੈ ਤਾਂ ਜਿਉਂਦਾ ਹੈ। ਅਤੇ ਮਨ ਦੀ ਖੁਰਾਕ ਮਾਇਆ ਨਹੀਂ ਹੁੰਦੀ, ਫਿਰ ਉਹਨਾਂ ਦੀ ਮਨ ਦੀ ਜਿਹੜੀ ਖੁਰਾਕ ਹੈਗੀ ਉਹ ਸ਼ਬਦ ਬਣ ਜਾਂਦੀ ਹੈ। ਹੁਣ ਮਾਇਆ ਦੀ ਜਿਹੜੀ ਖੁਰਾਕ ਹੈਗੀ ਉਹ ਸਰੀਰ ਦੀਆਂ ਲੋੜਾਂ ਹਨ। ਸਰੀਰ ਦੀ ਖੁਰਾਕ ਨੂੰ ਮਨ ਦੀ ਖੁਰਾਕ ਸਮਝ ਲੈਣਾ ਵੱਡਾ ਭਰਮ ਭੁਲੇਖਾ ਹੈ, ਜਿਸ ਕਰਕੇ ਅਨੰਤ ਕਾਲ ਤੋਂ ਇਹ ਜੀਵ ਮਾਇਆ ਦੇ ਮੋਹ ਵਿੱਚ, ਮਾਇਆ ਦੇ ਰਸਾਂ ਕਸਾਂ ਵਿੱਚ ਫਸਿਆ ਹੋਇਆ ਰਹਿੰਦਾ ਹੈ, ਆਉਣ ਜਾਣ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਸੁਰਤ ਜਿਹੜਾ ਸ਼ਬਦ ਵਿੱਚ ਜੁੜੀ ਹੋਣ ਕਰਕੇ ਗੁਰਮੁਖ ਜੋ ਬੋਲਦਾ ਹੈ ਉਹ ਨਾਮ ਦਾ ਹੀ ਵਿਖਿਆਨ ਕਰਦਾ ਹੈ, ਭਾਵ ਉਹ ਸੱਚ ਦਾ ਹੀ ਵਿਖਿਆਨ ਕਰਦਾ ਹੈ। ਜਾਂ ਇਹ ਕਹਿ ਲਓ ਕਿ ਉਹ ਹਰ ਕੀ ਕਥਾ ਕਹਾਣੀ ਗੁਰਸਿੱਖਾਂ ਨੂੰ ਸੁਣਾਉਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ, ਬਲਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰ ਕੇ ਪਿਆਰੇ ਰਹਾਓ। ਹਰ ਕੇ ਗੁਣ ਹਰ ਭਾਮ ਦੇ ਸੇ ਗੁਰੂ ਤੇ ਪਾਏ, ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ। ਉਹ ਆਪ ਗੁਰਬਾਣੀ ਨਾਲ ਜੁੜ ਕੇ ਹੋਰ ਸਿੱਖਾਂ ਨੂੰ ਪਰਮੇਸ਼ਰ ਨਾਲ ਮਿਲ ਜਾਣ ਦਾ ਹੋਕਾ ਦਿੰਦੇ ਹਨ। ਉਹਨਾਂ ਦੀ ਗੱਲ ਸੁਣ ਕੇ ਜਿਹੜੇ ਗੁਰਸਿੱਖ ਪਰਮੇਸ਼ਰ ਦੇ ਭਾਣੇ ਵਿੱਚ ਚੱਲਣ ਦਾ ਮਨ ਬਣਾ ਲੈਂਦੇ ਹਨ, ਉਹ ਪਰਮੇਸ਼ਰ ਦੇ ਹੁਕਮ ਵਿੱਚ ਰਹਿ ਕੇ ਗੁਰਮਤਿ ਦੇ ਮਾਰਗ ਦੇ ਧਾਰਨੀ ਹੋ ਜਾਂਦੇ ਹਨ। ਉਹਨਾਂ ਨੂੰ ਗੁਰਮਤਿ ਦੀ ਸਮਝ ਆ ਜਾਂਦੀ ਹੈ ਕਿ ਗੁਰਬਾਣੀ ਵਿੱਚ ਸਤਿਗੁਰ ਜੀ ਕੀ ਕਹਿਣਾ ਚਾਹੁੰਦੇ ਹਨ। ਉਹਨਾਂ ਉੱਤੇ ਉਹ ਗੁਰਮੁਖ ਘੁੰਮ ਜਾਂਦੇ ਹਨ, ਭਾਵ ਉਹਨਾਂ ਦੀ ਗੱਲ ਨੂੰ ਮੰਨਦੇ ਹਨ, ਉਹਨਾਂ ਤੋਂ ਸਮਝ ਕੇ ਆਪਣਾ ਜੀਵਨ ਚਲਾਉਣ ਦੀ ਕੋਸ਼ਿਸ਼ ਕਰਦੇ ਹਨ ਜਾਂ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰਦੇ ਹਨ। ਉਹ ਉਹਨਾਂ ਤੋਂ ਕੁਰਬਾਨ ਹੋ ਜਾਂਦੇ ਹਨ। ਜਦੋਂ ਕਿਸੇ ਤੋਂ ਕੁਰਬਾਨ ਹੋਣ ਦਾ ਮਤਲਬ ਹੈ ਕਿਸੇ ਦੀ ਗੱਲ ਮੰਨ ਲੈਣੀ, ਅਤੇ ਜੇ ਗੱਲ ਮੰਨ ਲਈ ਤਾਂ ਆਪਾਂ ਉਹਦੇ 'ਤੇ ਕੁਰਬਾਨ ਹੋ ਗਏ ਹਾਂ। ਪਰ ਜੇ ਆਪਾਂ ਗੱਲ ਹੀ ਨਹੀਂ ਮੰਨਦੇ, ਜਿੰਨਾ ਮਰਜ਼ੀ ਮੱਥਾ ਟੇਕੀ ਜਾਏ, ਉਹਨੂੰ ਕੁਰਬਾਨ ਹੋਣਾ ਨਹੀਂ ਕਹਿੰਦੇ, ਬਲਿਹਾਰੀ ਜਾਣਾ ਨਹੀਂ ਕਹਿੰਦੇ। ਇਹਨਾਂ ਪੰਕਤੀਆਂ ਵਿੱਚ ਸਤਿਗੁਰ ਜੀ ਗੁਰਸਿੱਖਾਂ ਉੱਤੇ ਘੁੰਮ ਜਾਣ ਦੀ ਗੱਲ ਕਰਕੇ ਇਸ ਰਸਤੇ ਦੀ ਵਿਸ਼ੇਸ਼ ਮਹਾਨਤਾ ਅਤੇ ਦੂਸਰੇ ਸੰਸਾਰੀ ਮਾਰਗਾਂ ਨਾਲੋਂ ਨਵੇਕਲੇਪਣ ਦੀ ਗੱਲ ਕਰਦੇ ਹਨ। ਜਦ ਕਿ ਦੂਸਰੇ ਸੰਸਾਰੀ ਮੱਤਾਂ ਵਾਲੇ ਭਰਮ ਗਿਆਨੀ ਗੁਰੂ ਆਪਣੇ ਚੇਲਿਆਂ ਤੋਂ ਆਪਣੀਆਂ ਹੀ ਪ੍ਰਕਰਮਾਂ ਕਰਵਾਈ ਜਾਂਦੇ ਹਨ, ਆਪਣੇ ਹੀ ਪੈਰਾਂ ਨੂੰ ਹੱਥ ਲਵਾਈ ਜਾਂਦੇ ਹਨ। ਪਰ ਤੇ ਸਤਿਗੁਰ ਜੀ ਗੁਰਮਤਿ ਦੇ ਧਾਰਨ ਕਰਨ ਵਾਲੇ ਗੁਰਮੁਖਾਂ ਤੋਂ ਘੁੰਮ ਜਾਣ ਦੀ ਉਹਨਾਂ ਨੂੰ ਆਪਣੇ ਭਰਾ, ਭਾਈ, ਮਿੱਤਰ ਸਮਝਦੇ ਹਨ। ਰਹੇ ਇਕਾਂਤ ਏਕੋ ਮਨ ਵਸਿਆ, ਆਸਾ ਮਾਹੇ ਨਿਰਾਸੋ, ਅਗੰਮ ਅਗੋਚਰ ਦੇਖ ਦਿਖਾਏ, ਨਾਨਕ ਤਾਕਾ ਦਾਸੋ। ਇਸ ਪੰਕਤੀ ਵਿੱਚ ਸਤਿਗੁਰ ਜੀ ਇਕਾਂਤ ਲਫ਼ਜ਼ ਦੀ ਵਰਤੋਂ ਕਰਦੇ ਹੋਏ ਗੁਰਮਤਿ ਅਨੁਸਾਰ ਇਕਾਂਤ ਲਫ਼ਜ਼ ਦੇ ਅਰਥ ਸੰਸਾਰੀ ਭਾਸ਼ਾ ਦੇ ਅਰਥਾਂ ਤੋਂ ਹਟਵੇਂ ਹਨ। ਇੱਕ ਜਮ੍ਹਾਂ ਅੰਤ।
ਇਕਾਂਤ ਭਾਵ ਜੋ ਅੰਤ ਵਿੱਚ ਇੱਕ ਹੀ ਹੋ ਜਾਵੇ ਉਸ ਨੂੰ ਇਕਾਂਤ ਕਿਹਾ ਜਾਂਦਾ। ਇੱਕ ਅੰਤ ਜਾਂ ਜਿਸ ਦੀ ਦੁਵਿਧਾ ਦੂਰ ਹੋ ਜਾਵੇ, ਦੁਚਿੱਤੀ ਦੂਰ ਹੋ ਜਾਏ, ਉਹਨੂੰ ਇੱਕ ਕਹਿ ਲਓ ਜਾਂ ਇਕਾਂਤ ਕਹਿ ਲਓ। ਜਦ ਕਿ ਯੋਗ ਮਤ ਵਿੱਚ ਇਸ ਦੇ ਅਰਥ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾ ਕੇ ਵਸ ਜਾਣਾ ਮੰਨਿਆ ਜਾਂਦਾ ਹੈ। ਇਸ ਨੂੰ ਇਕਾਂਤ ਮੰਨਦੇ ਸੀ ਯੋਗੀ। ਦੂਜਾਪਣ ਦਵੈਤ ਅੰਦਰੋਂ ਨਾਸ ਕਰਨੀ ਗੱਲ ਯੋਗ ਮਤ ਵਾਲੇ ਨਹੀਂ ਸਮਝ ਸਕੇ। ਮਨ ਅਤੇ ਚਿੱਤ ਦਾ ਇੱਕ ਰੂਪ ਹੋ ਜਾਣਾ, ਦੁਚਿੱਤੀ ਦਾ ਨਾਸ ਹੋ ਜਾਣਾ ਹੀ ਇਕਾਂਤ ਹੈ। ਇਸ ਨੂੰ ਗੁਰਮੁਖ ਮਾਇਆ ਵਿੱਚ ਉਦਾਸੀ ਆਖਿਆ ਕਰਦੇ ਹਨ। ਇਸ ਦਾ ਮਤਲਬ ਇਹ ਵੀ ਹੈ ਕਿ ਜਿਵੇਂ ਆਪਣੇ ਜਿਹੜੇ ਵਿਚਾਰ ਹੈ, ਆਪਾਂ ਆਪਣੇ ਮਨ ਦੀ ਮਰਜ਼ੀ ਅਨੁਸਾਰ ਚੱਲਦੇ ਹਾਂ। ਆਪਾਂ ਪਾਪ ਪੁੰਨ ਨੂੰ ਮੰਨਦੇ ਹਾਂ, ਦੁੱਖ ਸੁੱਖ ਨੂੰ ਮੰਨਦੇ ਹਾਂ, ਲਾਭ ਹਾਨੀ ਨੂੰ ਮੰਨਦੇ ਹਾਂ, ਪਰ ਗੁਰਬਾਣੀ ਇਸ ਗੱਲ ਨੂੰ ਨਹੀਂ ਮੰਨਦੀ ਹੈਗੀ ਆ। ਗੁਰਬਾਣੀ ਦਾ ਜਿਹੜਾ ਉਪਦੇਸ਼ ਆ, ਆਪਣੇ ਮਨ ਨੂੰ ਜਿਹੜਾ ਗੁਰਬਾਣੀ ਦੇ ਉਪਦੇਸ਼ ਅਨੁਸਾਰ ਚਲਾਉਣਾ ਜਿਹੜਾ ਹੈਗਾ, ਉਹ ਸੁਭਾਅ ਹੀ ਬਦਲਣਾ ਮਨ ਦਾ। ਹੋਰ ਮਨ ਨੂੰ ਮਾਰਨ ਦਾ ਮਤਲਬ ਇਹ ਹੁੰਦਾ ਕਿ ਪਹਿਲਾਂ ਮਨ ਆਪਣੀ ਮਨ ਦੀ ਮਰਜ਼ੀ ਪਾਛੇ ਚੱਲਦਾ ਹੈਗਾ, ਫਿਰ ਆਪਣਾ ਜਿਹੜਾ ਮੂਲ ਹੈਗਾ ਉਹ ਹੁਕਮੀ ਬੰਦਾ ਹੈ, ਹੁਕਮ ਵਿੱਚ ਚੱਲਦਾ ਹੈ। ਅਤੇ ਇਹਦਾ ਵੀ ਜੇ ਸੁਭਾਅ ਦੇ ਅਨੁਸਾਰ ਹੋ ਜਾਵੇ ਤਾਂ ਇਹ ਦੋਨੇ ਹੁਕਮੀ ਬੰਦੇ ਹੋ ਕੇ ਇੱਕ ਬਣ ਜਾਂਦੇ ਹਨ। ਦੋ ਵਿਚਾਰ ਹੋਣ ਕਰਕੇ ਇਹ ਦੋ ਹਨ, ਪਰ ਜਦੋਂ ਵਿਚਾਰ ਇੱਕ ਹੋ ਜਾਂਦਾ ਹੈ ਤਾਂ ਇੱਕ ਬਣ ਜਾਂਦਾ ਹੈ। ਇੱਕ ਦਾ ਮਤਲਬ ਹੈਗਾ ਹੁਕਮ ਅਨੁਸਾਰ ਹੀ ਹੋਣਾ, ਹੁਕਮ ਦੇ ਵਿੱਚ ਚੱਲਣਾ। ਜੋ ਗੁਰਬਾਣੀ ਦਾ ਉਪਦੇਸ਼ ਕਹਿੰਦਾ ਹੈ ਉਹਦੇ ਅਨੁਸਾਰ ਚੱਲਣ ਨੂੰ ਹੀ ਇੱਕ ਹੋਣਾ ਕਹਿੰਦੇ ਹਨ। ਜਿੰਨਾ ਚਿਰ ਦੋ ਵਿਚਾਰ ਹਨ, ਦੋ ਮਨ ਮਰਜ਼ੀਆਂ ਹਨ, ਦੁਵਿਧਾ ਹੈ, ਦੁਚਿੱਤੀ ਹੈ। ਸਤਿਗੁਰ ਜੀ ਯੋਗੀਆਂ ਨੂੰ ਇਕਾਂਤ ਸ਼ਬਦ ਦੇ ਅਰਥਾਂ ਅਨੁਸਾਰ ਇਕਾਂਤ ਹੋ ਕੇ ਰਹਿਣ ਲਈ ਆਖਦੇ ਹਨ। ਜੋ ਦੁਚਿੱਤੇ ਕੀ ਦੂਈ ਥੂਨ ਗਰਾਨੀ ਮੋਹ ਬਲੇਡਾ ਟੂਟਾ ਤਿਸਨਾ ਸ਼ਾਨ ਪਰੀ ਧਰ ਉੱਪਰ ਦੁਰਮਤ ਭਾਂਡਾ ਫੂਟਾ। ਭਾਵ ਪ੍ਰਚੰਡ ਗਿਆਨ ਦੀ ਅਵਸਥਾ ਜਦੋਂ ਬਣਦੀ ਹੈ ਤਾਂ ਸਮਝੋ ਹਿਰਦੇ ਵਿੱਚ ਗਿਆਨ ਦੀ ਹਨੇਰੀ ਆ ਜਾਂਦੀ ਹੈ, ਜਿਸ ਨਾਲ ਮਾਇਆ ਨਾਲ ਜੁੜਿਆ ਹੋਇਆ ਮਨ ਰੂਪੀ ਥੰਮ ਡਿੱਗ ਜਾਂਦਾ ਹੈ। ਮਨ ਦਾ ਗਿਆਨ ਗੁਰੂ ਦੇ ਗਿਆਨ ਅੱਗੇ ਹਾਰ ਮੰਨ ਲੈਂਦਾ ਹੈ, ਮਾਇਆ ਦਾ ਮੋਹ ਤਿਆਗ ਦਿੰਦਾ ਹੈ। ਨਾਮ ਦੇ ਰਸ ਨਾਲ ਜੁੜ ਕੇ ਨਾਮ ਦਾ ਰਸੀਆ ਨਾਮ ਬਣ ਜਾਂਦਾ ਹੈ। ਮਨ ਦਾ ਥੰਮ ਟੁੱਟ ਜਾਣ ਨਾਲ ਮਾਇਆ ਰੂਪੀ ਬਲੇਡਾ ਜਾਂ ਬੱਲਾ ਗਿਰ ਕੇ ਦੋ ਟੋਟੇ ਹੋ ਜਾਂਦਾ ਹੈ। ਮਾਇਆ ਮੋਹ ਬੱਲੇ ਦੇ ਸਹਾਰੇ ਤਣੀ ਹੋਈ ਤ੍ਰਿਸ਼ਨਾ ਰੂਪੀ ਛੰਨ ਧਰਤੀ 'ਤੇ ਜਾ ਪੈਂਦੀ ਹੈ ਅਤੇ ਦੁਰਮਤ ਰੂਪੀ ਭਾਂਡਾ ਫਟ ਜਾਂਦਾ ਹੈ। ਫੂਟੋ ਆਂਡਾ ਭਰਮ ਕਾ ਮਨੇ ਪਿਆ ਪ੍ਰਗਾਸਾ। ਹੁਣ ਜਦੋਂ ਭਰਮ ਦਾ ਅੰਡਾ ਫੁੱਟਦਾ ਤਾਂ ਮਨ ਵਿੱਚ ਪ੍ਰਕਾਸ਼ ਹੁੰਦਾ ਹੈ, ਪ੍ਰਕਾਸ਼ ਨਹੀਂ ਹੁੰਦਾ। ਪ੍ਰਕਾਸ਼ ਜਿਹੜਾ ਉਹ ਦੇਖਣ ਵਾਲੀ ਚੀਜ਼ ਹੈਗੀ, ਉਹ ਮਾਇਆ ਦਾ। ਜਿਵੇਂ ਬਲਬ ਦਾ, ਜਿਵੇਂ ਆਪਾਂ ਬਲਬ ਜਗਾਉਂਦੇ ਤਾਂ ਉਹਦਾ ਪ੍ਰਕਾਸ਼ ਹੁੰਦਾ ਹੈ, ਲਾਈਟ ਦਾ, ਸੂਰਜ ਦਾ ਪ੍ਰਕਾਸ਼ ਹੈਗਾ। ਮਾਇਆ ਦੀਆਂ ਚੀਜ਼ਾਂ ਦਾ ਪ੍ਰਕਾਸ਼ ਹੁੰਦਾ ਹੈ, ਸੱਚ ਦਾ ਜਿਹੜਾ ਉਹ ਪ੍ਰਕਾਸ਼ ਹੁੰਦਾ ਹੈ। ਇਸ ਨੂੰ ਕਬੀਰ ਜੀ ਭਲੀ ਸਰੀ ਚੰਗੀ ਹੋਈ ਮਰ ਗਈ ਮੇਰੀ ਪਹਿਲੀ ਵਾਰੀ, ਮੇਰੀ ਪਹਿਲੀ ਬੁੱਧੀ ਮਨਮਤ ਆਖਦੇ ਹਨ। ਜਿਹੜਾ ਪਹਿਲਾ ਜਿਹੜਾ ਗਿਆਨ ਆਪਾਂ ਲਿਆ ਹੁੰਦਾ ਹੈ ਅਤੇ ਉਹ ਅਗਿਆਨਤਾ ਵਿੱਚ ਹੁੰਦੀ। ਕਹਿੰਦੇ ਮਾਧੋ ਵਿਦਿਆ ਹਿਤਕੀਨ ਵਿਵੇਕ ਦੀਪ ਮਲੀਨ। ਅਵਿਦਿਆ ਦਾ ਮਤਲਬ ਜੇ ਹੁਣ ਗੁਰਬਾਣੀ ਤਾਂ ਮਾਂ ਪਿਓ ਭੈਣ ਭਰਾ ਦੁੱਖ ਸੁੱਖ ਲਾਭ ਹਾਨੀ ਪੁੰਨ ਪਾਪ ਇਹ ਨਹੀਂ ਮੰਨਦੀ, ਪਰ ਆਪਾਂ ਜੇ ਮੰਨਦੇ ਹਾਂ ਤਾਂ ਆਪਣੇ ਕੋਲ ਜਿਹੜੀ ਬੁੱਧੀ ਹੈ ਉਹ ਵਿਦਿਆ ਹੈਗੀ ਆ, ਕਰੂਪ ਹੈਗੀ ਆ। ਅਤੇ ਉਹ ਤੋਂ ਜੇ ਬਾਹਰ ਨਿਕਲਣਾ ਹੈਗਾ, ਜਦੋਂ ਉਹਦੇ ਤੋਂ ਬਾਹਰ ਨਿਕਲ ਜਾਂਦੇ ਗੁਰਬਾਣੀ ਦੇ ਉਪਦੇਸ਼ ਨਾਲ, ਉਹਨੂੰ ਹੀ ਜੀਵਨ ਮੁਕਤ ਕਿਹਾ ਹੈ। ਕਿਉਂਕਿ ਮੁਕਤੀ ਕੀ ਹੈਗੀ ਹੈ, ਆਪਾਂ ਕਿਸੇ ਗਲਤ ਧਾਰਨਾਵਾਂ ਵਿੱਚ ਫਸੇ ਹੋਏ ਹਾਂ, ਜਦੋਂ ਉਹਨਾਂ ਤੋਂ ਬਾਹਰ ਨਿਕਲ ਜਾਂਦੇ ਤਾਂ ਉਹਨੂੰ ਮੁਕਤ ਹੋ ਜਾਣਾ ਕਹਿੰਦੇ ਹਨ। ਇਸ ਕਰਕੇ ਜਿਹੜਾ ਪਹਿਲੀ ਬੁੱਧੀ ਜਦੋਂ ਆਪਾਂ ਗੁਰਬਾਣੀ ਦਾ ਉਪਦੇਸ਼ ਲੈ ਕੇ ਮੰਨ ਕੇ ਗੁਰਬਾਣੀ ਗੁਰ ਕੀ ਮਤੁ ਲੈ ਆਨੇ ਭਗਤੀ ਬਿਨਾ ਬੋ ਡੁੱਬੇ ਸਿਆਣੇ, ਭਗਤੀ ਬਿਨਾ ਬੋ ਡੁੱਬੇ ਸਿਆਣੇ। ਗੁਰਬਾਣੀ ਵਾਲੀ ਮੱਤ ਲੈ ਲੈਂਦੇ ਹਾਂ ਅਤੇ ਆਪਣੀ ਮਨਮੱਤ ਛੱਡ ਦਿੰਦੇ ਹਾਂ ਤਾਂ ਆਪਾਂ ਗੁਰੂ ਕੀ ਮੱਤ ਲੈ ਲੈਂਦੇ ਹਾਂ, ਭਾਵ ਗੁਰਬਾਣੀ ਦੇ ਉਪਦੇਸ਼ ਅਨੁਸਾਰ ਆਪਣਾ ਜੀਵਨ ਢਾਲ ਲੈਂਦੇ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਆਪਣਾ ਮਨ ਹੈਗਾ ਉਹ ਇਕਾਂਤ ਹੋ ਸਕਦਾ ਹੈ। ਸਤਿਗੁਰ ਜੀ ਇਕਾਂਤ ਹੋ ਕੇ ਬਸਣ ਦਾ ਭਾਵ ਇਹ ਹੈ ਕਿ ਮਾਇਆ ਦੇ ਮੋਹ ਨੂੰ ਹਿਰਦੇ ਵਿੱਚੋਂ ਨਾਸ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜਿਹੜਾ ਗੁਰਮੁਖ ਰਹਿੰਦਾ ਹੈ, ਉਹ ਸੰਸਾਰੀ ਇਛਾਵਾਂ ਦਾ ਨਾਸ ਕਰਕੇ, ਸੰਸਾਰੀ ਆਸ਼ਾਵਾਂ ਦਾ ਤਿਆਗ ਕਰਕੇ, ਰਿੱਧ ਸਿੱਧ ਤੋਂ ਮੂੰਹ ਮੋੜ ਕੇ ਕੇਵਲ ਪਰਮੇਸ਼ਰ ਵਿੱਚ ਲੀਨ ਹੋ ਜਾਂਦਾ ਹੈ। ਅਤੇ ਏਕ ਆਸ ਰੱਖੋ ਮਨ ਮਾਹੇ। ਏਕ ਆਸ ਕੀ ਹੈ ਕਿ ਆਪਾਂ ਹੁਕਮ ਨੂੰ ਸਮਝਣਾ ਹੈ, ਹੁਕਮ ਨੂੰ ਬੁੱਝਣਾ ਹੈ, ਸ਼ਬਦ ਵਿੱਚ ਸਮਾਉਣਾ ਹੈ। ਇਹ ਆਸ ਮਨ ਵਿੱਚ ਰੱਖਦਾ ਹੈ। ਅਤੇ ਆਸਾ ਮਾਹੇ ਨਿਰਾਸੋ, ਇਸ ਨੂੰ ਆਸਾ ਮਾਹੇ ਨਿਰਾਸੋ ਆਖਦੇ ਹਨ
ਕਿ ਆਸ ਜਿਹੜੀ ਰੱਖਣੀ ਹੈ ਸੱਚ ਦੀ ਰੱਖਣੀ ਹੈ ਤੇ ਝੂਠ ਵੱਲੋਂ ਨਿਰਾਸ਼ ਹੋਣਾ। ਇਸ ਤਰ੍ਹਾਂ ਜਿਹੜੇ ਗੁਰਮੁਖ ਹੁੰਦੇ ਹਨ ਉਹ ਗੁਰਬਾਣੀ ਦੇ ਉਪਦੇਸ਼ ਅਨੁਸਾਰ ਆਪਣੇ ਮਨ ਨੂੰ ਚਲਾਉਂਦੇ ਹਨ, ਆਪਣੀ ਮਨ ਦੀ ਮਰਜ਼ੀ ਤਿਆਗ ਦਿੰਦੇ ਹਨ। ਮਨ ਦੀ ਮਰਜ਼ੀ ਤਿਆਗ ਕੇ ਹੀ ਸੱਚ ਵੱਲ ਨੂੰ ਜਾਇਆ ਜਾ ਸਕਦਾ ਹੈ, ਕਿਉਂਕਿ ਮਨ ਜਿਹੜਾ ਹਉਮੈ ਕੀ ਹੈ, ਆਪਣੀ ਜੇ ਹਉਮੈ ਨੂੰ ਸਮਝਣਾ ਹੈਗਾ, ਕਹਿੰਦੇ ਚਿੰਤਾ ਜਾਏ ਮਿਟੇ ਹੰਕਾਰ। ਜੇ ਤੁਹਾਨੂੰ ਚਿੰਤਾ ਨਹੀਂ ਹੈ ਤਾਂ ਹੰਕਾਰ ਨਹੀਂ ਹੈ, ਪਰ ਜੇ ਚਿੰਤਾ ਹੈ ਤਾਂ ਇਹਦਾ ਮਤਲਬ ਹੰਕਾਰ ਹੈ। ਇਸ ਕਰਕੇ ਹਉਮੈ ਨੂੰ ਬੁੱਝਣਾ ਹੈ। ਜੇ ਗੁਰਮੁਖ ਜਿਹੜਾ ਵੀ ਜਗਿਆਸੂ ਸੱਚ ਨੂੰ ਸਮਝਣਾ ਚਾਹੁੰਦਾ ਗੁਰਬਾਣੀ ਦੇ ਉਪਦੇਸ਼ ਨੂੰ, ਤਾਂ ਉਹਨੂੰ ਆਪਣੇ ਮਨ ਦੀ ਮਰਜ਼ੀ ਛੱਡਣੀ ਪਵੇਗੀ। ਗੁਰਬਾਣੀ ਨੂੰ ਨਹੀਂ, ਗੁਰਬਾਣੀ ਨੂੰ ਸਮਝਣ ਦੀ ਲੋੜ ਹੈ। ਅਤੇ ਜੇ ਗੁਰਬਾਣੀ ਨੂੰ ਗੁਰੂ ਮੰਨ ਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਬਾਣੀ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਹੁਣ ਬਾਣੀ ਗੁਰੂ ਹੈ, ਤੇ ਜਿਹੜਾ ਗੁਰੂ ਹੈ ਉਹ ਗਿਆਨ ਦੇਣ ਵਾਲਾ ਹੈਗਾ। ਉਹ ਅਗਿਆਨਤਾ ਤੋਂ ਗਿਆਨ ਵੱਲ ਲੈ ਕੇ ਜਾਣ ਵਾਲਾ ਹੈ। ਬਾਣੀ ਕਹਿੰਦੀ ਹੈ ਕਿ ਜਿਹੜਾ ਸੇਵਕ ਜਨ ਨੂੰ ਮੰਨ ਲਵੇਗਾ ਉਹਦੇ ਅੰਦਰ ਜਿਹੜਾ ਸੱਚ ਦਾ ਗਿਆਨ ਪ੍ਰਤੱਖ ਹੋ ਜਾਊਗਾ। ਇਹ ਗੱਲ ਕਹਿਣ ਦੀ ਨਹੀਂ ਹੈ, ਇਹ ਗੱਲ ਆਪਣੇ ਉੱਤੇ ਕਮਾਉਣ ਦੀ ਹੈ। ਜਿਵੇਂ ਜਿਵੇਂ ਆਪਾਂ ਗੁਰਬਾਣੀ ਨੂੰ ਜਿੰਨਾ ਮੰਨਾਂਗੇ ਉਨਾ ਆਪਾਂ ਨੂੰ ਗਿਆਨ ਹੁੰਦਾ ਜਾਵੇਗਾ। ਜਿਵੇਂ ਕਿ ਜਪਜੀ ਸਾਹਿਬ ਵਿੱਚ ਵੀ ਆਉਂਦਾ, ਮੰਨੇ ਕੀ ਗਤੀ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿਹੜਾ ਗੁਰਬਾਣੀ ਨੂੰ ਮੰਨ ਲੈਂਦਾ, ਉਹਦੇ ਅਨੁਸਾਰ ਚੱਲਦਾ ਹੈ, ਉਹਨੂੰ ਕਿੰਨੀ ਛੇਤੀ ਸੱਚ ਦੀ ਸਮਝ ਆਏ ਕੋਈ ਕਿਹਾ ਨਹੀਂ ਜਾ ਸਕਦਾ। ਸਿਰਫ ਆਪਾਂ ਨੂੰ ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਸਿਰਫ ਆਪਾਂ ਨੂੰ ਗੁਰਬਾਣੀ 'ਤੇ ਵਿਸ਼ਵਾਸ ਭਰੋਸਾ ਕਰਨ ਦੀ ਲੋੜ ਹੈ। ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਕੁਐਸਚਨ ਹੋਵੇ, ਕੋਈ ਸ਼ੰਕਾ ਹੋਵੇ ਤਾਂ ਉਹ ਕਮੈਂਟ ਕਰ ਸਕਦਾ ਹੈ। ਜਿਵੇਂ ਗੁਰੂ ਦਾ ਹੁਕਮ ਹੋਵੇਗਾ ਉਹਦਾ ਜਿਹੜਾ ਜਵਾਬ ਦਿੱਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।